मैल हर जस गायो कोट जन्म के दुख गवायो जो चाहत सोई मन पायो कर कृपा हर नाम देवायो सर्ब सुख हर नाम बढ़ाई गुरप्रसाद नानक मत पाई सज्जन सच्चा पातशाह शिरशाह दैसाहो जिस पास बैठिया सो ही है सब ना दावे साहो गुरु ग्री नवाज अंतर जामी भगत वछल कृपा दिख जाने धन धन साहब श्री गुरु ग्रंथ साहब महाराज दी पावन पवित्र हजूरी विच सजी होई गुरु रूप गुरु खालसा साध संग जी आओ सरबत संगता दसा गुरां दी जाग दी जोत हाजरा हजूर जहरा जहूर चबर छत्र तख्त दे मालक शब्द अवतार धन धन साहब श्री गुरु ग्रंथ साहब महाराज दे बल ध्यान करदे होए सिखाओ शीस बुलाओ सतगुरु फतेह वाहेगुरु जी का खालसा वाहेगुरु जी की फतेह। सतगुरु जी ने बड़ी महान कृपा की है संसार नू सेध देण वास्ते तारन वास्ते। जदों पहला समय अच्छे हुंदे सी सतयुग दे विच सतयुग सत तेता जगी द्वापर पूजा चार पहला सतयुग दे विच लोग सत प्रतगी सी सच बोलदे सी कोई किसा दिल नहीं सी दिखाउंदा कोई चोरी नहीं सी करदा हेरा फेरी नहीं सी करदा विशिया वकारां विच ज़्यादा नहीं सी उलझदे माया विच नहीं सी उलझदे। सतयुगी जीव कैसे होंदे सी रंका ते बंका दो भाई होए ने वो तुरे जांदे सी रंका पिछे बंका जिहड़ा छोटा सी पिछे तुरे आउंदा सी। गल करदे आं वी उदों जमाना कहा जा सी रास्ते विच सोने दीआं मोहरां डिग्गियां होईआं सी दो रंका उहदे ते फटाफट पैर रख के खड़ गया मिट्टी पाती उत्ते पैर रख लिया बंका एक फरलांग पिछे सी कहिंदे की होया कहिंदे उवीं मिट्टी जी सी बस मिट्टी जी पाती उत्ते फिर कहिंदे अच्छा चल चंगा कीता मिट्टी नाल मिट्टी ढकती ऐ सी वी जिथे सोना पिया पिया धीआं भैणां दी इज्जत सारे सांझी सन बई ਇਹ ਤਾਂ ਮੇਰੇ ਹੁੰਦਿਆਂ ਦੀ ਗੱਲ ਆ ਜਾਣੀ ਪੁਰਾਣੇ ਜਿਹੜੇ ਬੈਠਿਆ ਅੱਜ ਤੋਂ 60-70 ਸਾਲ ਵਾਲੇ ਉਹ ਦੇਖ ਲਓ ਜਦ ਅਸੀਂ ਪਿੰਡ ਰਹਿੰਦੇ ਹੁੰਦੇ ਜੇ ਦਰਵਾਜ਼ੇ 'ਚ ਬੁੜੇ ਬੈਠਦੇ ਬਜ਼ੁਰਗ ਅਖਬਾਰਾਂ ਪੜ੍ਹਦੇ ਤਾਸ਼ ਖੇਡਦੇ ਹੁੰਦੇ ਸੀ ਜੇ ਪਿੰਡ ਦੀ ਕੁੜੀ ਲੰਘ ਜਾਂਦੀ ਸੀ ਨਾ ਵੀ ਉਹ ਕੁੜੀ ਆ ਗਈ ਪਿੰਡ ਦੀ ਸਾਰਿਆਂ ਨੀਵੀਆਂ ਪਾ ਲੈਣੀਆਂ ਚੁੱਪ ਕਰ ਜਾਣਾ ਭੈਣ ਆਈ ਹੈ ਭੈਣ ਆ ਗਈ ਉਹ ਜਦ ਤੱਕ ਲੰਘ ਨਹੀਂ ਸੀ ਜਾਂਦੀ ਕੋਈ ਬੋਲਦਾ ਨਹੀਂ ਸੀ ਇਹ ਸਮਾਂ ਵੀ ਦੇਖਿਆ ਹੋਇਆ ਸਾਡਾ ਲੋਕਾਂ ਦੇ ਮਨਾਂ ਵਿੱਚ ਵਿਕਾਰ ਨਹੀਂ ਸੀ ਹੁੰਦੇ ਪਹਿਲਾਂ ਆਹ ਤਾਂ ਹੁਣ ਇੰਨੇ ਕੁ 30-40 ਕੁ ਸਾਲਾਂ ਤੋਂ ਜ਼ਿਆਦਾ ਹੀ ਕੁਛ ਵਿਕਾਰਾਂ ਦਾ ਘੇਰਾ ਪਿਆ ਹੋਇਆ ਝੂਠ ਤੂਫਾਨ ਕਲਯੁੱਗ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ। ਇਸ ਤਰ੍ਹਾਂ ਪਹਿਲਾਂ ਸਤਯੁਗ ਸੀ ਲੋਕ ਸਤ ਪ੍ਰਤੱਗੀ ਸੀ ਕੀ ਉਦਾਹਰਣ ਦੇਈਏ ਭਗਤ ਮਾਰਕੰਡਾ ਜੀ ਦੀ ਆ ਪੂਲੇ ਹੁੰਦੇ ਜਿਹੜੇ ਪੂਲੇ ਇਹਨਾਂ ਦੀ ਪੰਡ ਜੀ ਬੰਨ੍ਹ ਕੇ ਸਿਰ 'ਤੇ ਰੱਖੀ ਹੁੰਦੀ ਸੀ ਜੇ ਕਿਸੇ ਨੇ ਕਹਿਣਾ ਭਗਤ ਜੀ ਘਰ ਪਾ ਲਓ ਕੋਈ ਝੌਂਪੜੀ ਪਾ ਲਓ ਮਾੜੀ ਮੋਟੀ ਕਹਿੰਦੇ ਲਾ ਬੜਾ ਕਿਤੇ ਜਿਉਣਾ ਲੱਖ ਵਰਾ ਤਾਂ ਜਿਉਣਾ ਸਾਰਾ ਹੁਣ ਲੱਖ ਵਰੇ ਪਿੱਛੇ ਘਰ ਪਾਉਂਦੇ ਫਿਰ ਉਹ
कहने जब धुप आउंदी इधरों पूड़ा इधर रख लईदा, मीह आउंदा सिर ते रख लैंदा पूड़ा, इधरों धुप आउंदी इधर रख लैंदा। ऐहे जे लोग सी सतजुग दे, हुण तां उरे 50 साल की उम्र नहीं हुंदी, 40 दी पहला कोठी पाउण बहने आपां, गड्डियां मोबाइल जे वो सारा कुछ। मैं नहीं कहिंदा ना लो, पर चिंबड़ गए ज़्यादा। भाई गुरदास जी लिखते ने अजकल दे लोकां बारे, कहिंदे ज्यों थण चिंबड़ चिचड़ी। आपां पिंडां वाले जाणदे वी चिचड़ी चिंबड़ जे मैस नूं दुध जा चोने अगला लें तो चिचड़ियाँ बहुत लगी, चिचड़ बड़े बड़े चिंबड़ जाते। भाई गुरदास जी कहने वो थाना को चिंबड़ा, कहने वो दुध ना पीवा। लो ये भी चिचड़ की निशानी दे लो, लहू खाव है। चिचड़ नूं आत हुंदी है भी दुध नहीं पीना, लहू खाना है। हुण लोकां दा की सुभाव है, गुरु ग्रंथ साहिब को आत्मक अध्यात्मक सारा कुछ है, ये नहीं लैना किसी ने। जिहड़ी चिचड़ वांगू लहू पीण वाला काम ज़्यादा करना है कि पैसे किन्ने मिलणगे, कितों पैसे किन्ने बणगे। मैं हैरान हाँ बे, अगे कहते होंदे सी मन बाणी शरीर करके बाणी पढ़ते हैं, मन बाणी शरीर करके नाम जपते हैं, और दुनिया की हालत देखी है भी मन बाणी शरीर करके मन है मुख है माया माया होंगी। फिर ये मैं ये नहीं कहता कि माया नहीं चाहिए, मेरे लो तुसी राजे बनो, राजे सोने दे महल पा लो कोई डर नहीं, पर राजे जनक वांगू बनो। राजा जनक बन जाओ, रावण अर्गे ना बनो। रावण दी भी लंका सोने दी सी, लंकागढ़ सोने का भया, मूर्ख रावण क्या ले गया, बाणी च उहनू मूर्ख आख्या गया। त्याग दी भावना है नहीं। असी पहला बड़े शौक नाल जांदे हुंदे सी दवाना च, जद संगत बहुत वधिया हुंदे सी, वड्डे सा महापुरख बाबे राड़े वाले, बाबा ईसर सिंह जी, बाबा नंद सिंह जी कलेरां वाले, बाबा मीहां सिंह जी, इन्हां दीआं बरसियां हुण आ महीने सारा चलनियां है। देख लो उत्थे जा के जमां ही सुरत भुल जांदी सी, माया दी तां गल ही नहीं, बस नाम दी गल हुंदी सी, त्याग दी विराग दी विवेक दी गल हुंदी सी। खाण पीण दी कोई इच्छा नहीं सी हुंदी। पुरानियां माइयां जिहड़ियां 100-100 साल दियां होके चढ़ाई कीतियां फतेहगढ़ साहब दे एरिए च, उहनां तों सानूं पुराना इतिहास मिलदा हुंदा सी। कहिंदियां सी पहलां असीं फतेहगढ़ साहब गड्डे ते जांदियां सी, सारे कपड़े चिट्टे पा के चिट्टी माला फड़ के भजन करदे जाना, ते उत्थे दरियां ते बह के कोई गल नहीं किसी ने करनी, सारिया ने पाठ करने, ते बस दाल रोटी खांदे हुंदे लंगर च। कोई सर्कस नहीं हुंदी, कोई खिडौने नहीं सी हुंदे, कोई कहने कोई हसदा नहीं सी हुंदा, अखां विचों बराग दा जल जांदा हुंदा सी साहिबजादियां नूं याद करके। ऐसे संसार जिहड़ा, और देखदे आं बई जमाना होर ही आ गया, क्योंकि जिहड़े पिछले समय विच सन 2000 तों जिहड़े पहला जन्म लिया, जिन्हां ने 1900 च जन्म लिया, 1901-2-3 तों लैके 1975-80 तक भी जन्म लिया, 1970 तक, ये बंदे होर तरह के जिहड़े होना 2000 तों उत्ते टप के जन्म लै रहे ने, इहनां तों असीं बहुत डरदे हां। चाहे 2 साल का भी होवे तां वी डर लगता भी इह शैतान आ गया। हुण बड़े शैतान ने न्याणे अजकल, निक्की जी उंगल मोबाइल ते ज्यों घुमाउण लगदे आ, उहनूं पता ही नहीं बाणी हुंदी की है। इस करके हुण चक्कर ये भी इह सामणा सीगा अगली पीढ़ी नूं, अपने माता पिता सारिआं ने, मावां ने सामणे सी बच्चे। साडे वेले जिहड़े बैठक हुंदी सी
मैं जब हूँ किसी दसदा पे उन्नी उन्नी घंटे एको चौंकड़े बह लेंगे हूँ भी साडा चौंकड़ा बहुत है। चाहे मैं औखा होवां मेरे गोडे दुखते हो लक दुखन लग जाए मैं सत्त अठ घंटे तो हूँ भी मैं बह सकता। तो अजक जो नवे जे जमे इन्हों बिठा के दिखाओ तो 15 साल का 16 गोडे दुखते नींद आँदी बासियाँ आने लग गई क्यों आदत नहीं पाई है इन्हों किसी ने क्योंकि माता पिता आप भी टीवी देखते हैं फिर न्याणे भी नाल बिठा लेंगे जिहड़ी सिखी सी वो हुण जिवें कहिंदे सी सियाणे भी साडे वेले 1960-70 च सुणदे हुंदे सी उदों पहलां वाले बजुर्गां तों मैं सुणदा सी साडे दादा जी कहिंदे हुंदे सी कहिंदे कोई टाइम आऊगा 12 को तो दीवा जगूगा। मैं सोचा खानी भी सारी दुनिया मर जूगी तां जगूगा नहीं तो मरे ही होए हुण हुण 12 को तो बंदगी वाला मिल जाए तो बहुत बड़ी गल ये दीवा है। 1 को 2.5 मील का 2.5 मील 4 किलोमीटर का 12 × 4 = 48 एक कोई पाठ करने वाला नेत्रेमी प्रेमी 12 × 4 = 48 किलोमीटर से बैठा मसा ही बंदगी वाला कोई बंदा मिलता ही नहीं है। बंदगी नूं मन भी नहीं करता क्यों वह क्यों नहीं करता क्योंकि साड़ी कमाई खराब होगी साड़े खाने शुद्ध नहीं है साड़े पीने शुद्ध नहीं है साड़ी बोलनी शुद्ध नहीं है। नथमर पराले बाबा जी बाबा वह भी बाबा अजीत सिंह जी होए ने ख्याल मेरा शायद कल नूं बरसी उन्हां दी बहुत उच्च हस्ती महापुरख होए ने। उन्हां महापुरखां ने हमेशा कहना जिहड़ा भी मिलन जाना बाबा जी साडा काम बन जे कृपा कर दिओ 3 गल्लां कहिंदे हुंदे सी भाई साबण ना बाला पिंड लाया करो ये चंगी चीज़ नहीं है। एक गर्म मसाले बाले ना खाओ साऊ चाह ना पियो भाई लसण ना बाला खाया करो ये बेकारी चीज़ा ने भाई उन्होंने नाल दे संगी सारे इन चीज़ों तो परहेज करते राड़े वाले महापुरुष जब कुर्सी लाते बहने होंगे सी हूँ मैं तो कुर्सी वेले कोल नहीं सी हुंदा दर्शन तो मैं किए काफ़ी पर जिहड़ा बंदा सड़ाने खड़ता सी उन्हां दे वो कहना सी सानू ये फायदा हो जाता सी भी वो छतरी हुंदी सी उन्हां दे उत्ते लगी कहना वो जान के छतरी जी फड़ के खड़े रहना ना गल्लां बातां सुनी जानियां कि किहनूं की दसदे ने। एक बंदा आया कहिंदा महाराज जी भई शरीर बहुत ढिल्ला मेरे फेफड़े खराब हैं संत कहिंदे चाह छड़ दे कहिंदे देख मेरी उम्र 60 साल हो गई है कहने हुण भी मैं लस्सी पी के आया एक बड़ा गिलास चाह नहीं मैं पींदा कहने जे हुण 60 साल तो बाद माड़ी जी जे शुरू भी की तो माड़ी जी पत्ती होंगी वो जेड़े 2 जने चाह बनाते पक्के ड्यूटी से भाई अमरीक सिंह जी कीर्तनी है बाबा भुपिंदर सिंह जी जरगाले ये दोनों पक्की चाह की ड्यूटी से इन्हों की वो दसते होंगे मैनू मैं भी गड़बई रहा ब सारे संतों का कहने उन्नी चाह बनाउणी उन्नी टाइम ते बनाउणी ते उन्नी ही फेंट के उन्नी गर्म रखनी है भी जे उत्ते थले नहीं होनी चाहिए जे ठंडी देती संतां ने घुट भर के कहना आ की है उत्थे डर जाना भी लै भी गलती हो गई जे माड़ी जी वध गर्म हो गई संतां ने कहना ये मूँह साड़ना कहने असी पूरे टाइम ते वो चाह मंगते नहीं सी हुंदे कहिंदे हुंदे सी बस मतलब कि चाह लियाओ खंगूरे जी काम चला दे सारे हो क्यों मैं संगत की करके बहुत संतां दी संगत की हुई मेरी जे मैं बाबा आनंद सिंह दी संगत नहीं की तो मेरे बजुर्गों ने की है मेरे पिता जी होनी ताया जी होनी मेरे भूआ मेरिया दोवें भूआ सीगियां दादा जी दादा जी दे मामा जी रागी सरमन सिंह होनी सूरमे वो उन्होंने नाल रहे ने यानी खासे पास काफ़ी रस्ते निकलते हैं।
ਇਹ ਕੁਦਰਤੀ ਗੱਲ ਹੈ। ਜਿਵੇਂ ਐ ਕਹਿ ਲਓ ਵੀ ਬੰਬੇ ਇੱਕ ਵਾਰ ਮੈਂ ਗਿਆ, ਇੱਕ ਚੌਂਕ ਸੀ, ਕਹਿੰਦਾ ਗਿਆਨੀ ਜੀ ਇਹ ਚੌਂਕ ਦੇ 12 ਰਸਤੇ ਲੱਗਦੇ ਆ, ਇਹਨੂੰ 12 ਰਾਹ ਨੇ ਇਹਨੂੰ। ਹੁਣ ਬਾਬਾ ਆਨੰਦ ਸਿੰਘ ਜੀ ਤੋਂ ਸਾਡੇ ਦਾਦਕਿਆਂ ਦੇ ਕੋਲ ਚੱਲੀ, ਬੜੇ ਲੋਕਾਂ ਨੇ ਮਖੌਲ ਕੀਤੇ ਮੈਨੂੰ ਵੀ ਐਂ ਮਿੱਟੀ ਤੋਂ ਕਿਤੇ ਨਿਆਣੇ ਹੁੰਦੇ ਨੇ। ਫਿਰ ਜਵਾਬ ਦੇਣ ਵਾਲਿਆਂ ਨੇ ਘੜ ਘੜ ਕੇ ਜਵਾਬ ਬਾਣੀ 'ਚੋਂ ਦਿੱਤੇ, ਮਾਟੀ 'ਤੇ ਜਿਨ ਕੀਤਾ ਰਤਨ, ਮਾਟੀ ਕੋ ਪੁੱਤਰਾ ਕੈਸੇ ਨੱਚਦ ਹੈ ਨਾ। ਹੁਣ ਆਹ ਸਰੀਰ ਮਿੱਟੀ ਦਾ ਹੀ ਆ, ਜਦ ਪਤਾਲਪੁਰੀ ਪਾਉਣ ਜਾਣਾ ਉਦੋਂ ਕਿਹੜਾ ਸੋਨਾ ਪਾ ਕੇ ਆਉਣਾ ਉੱਥੇ, ਸੰਸਕਾਰ ਤੋਂ ਬਾਅਦ ਤਾਂ ਉਹ ਬੋਰੀ ਜੀ ਭਰ ਕੇ ਲੈ ਜਾਂਦੇ ਨੇ, ਮਿੱਟੀ ਹੋਈ ਆ। ਜਦ ਬਾਬਾ ਜੀ ਨੇ ਮਿੱਟੀ ਦੀਆਂ ਗੋਲੀਆਂ ਦੇ ਕੇ ਨਿਆਣੇ ਫਿਰ ਹੋ ਗਏ। ਉਹ ਕੁਦਰਤੀ ਐਤਕੀ ਮੈਨੂੰ ਸਾਡੇ ਆਪਣੇ ਬੱਚੇ ਕਹਿੰਦੇ ਵੀ ਸਾ ਵੀ ਆਪਾਂ ਆਪਣਾ ਸਜਰਾ ਤਾਂ ਤਿਆਰ ਕੀਤਾ ਹੀ ਨਹੀਂ, ਵੀ ਆਪਣੇ ਵੱਡੇ ਕੌਣ ਸੀ, ਕਿੱਥੋਂ ਆਏ ਸੀ, ਕਿਵੇਂ ਸੀ, ਉਹ ਸਾਰਾ ਤਾਂ ਤਿਆਰ ਕਰੋ, ਪਤਾ ਤਾਂ ਲੱਗੇ ਆਪਾਂ ਕੌਣ ਆ। ਇਸ ਕਰਕੇ ਉਹ ਸਾਰਾ ਕੁਛ ਕੱਢਿਆ, ਕਿੱਥੋਂ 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 ਕੀ ਚੱਲਿਆ, ਕੌਣ ਕਿੱਥੋਂ ਦਾ ਰਹਿਣ ਵਾਲਾ ਸੀ। ਇਹ ਕੁਦਰਤੀ ਗੱਲ ਹੈ। ਨਾਨਕੇ ਵੀ ਸੰਤਾਂ ਦੇ ਸੰਗੀ, ਦਾਦਕੇ ਵੀ ਸੰਤਾਂ ਦੇ ਸੰਗੀ, ਕੁਦਰਤ ਵੱਲੋਂ ਹੀ ਆ। ਅਤੇ ਇਸ ਕਰਕੇ ਉਹਨਾਂ ਦੀ ਦੇਣ ਜਿਹੜੀ ਆ, ਉਹਨਾਂ ਦੀ ਜਿਹੜੀ ਬੰਦਗੀ ਆ, ਉਹਨਾਂ ਦੀ ਭਗਤੀ ਆ, ਉਸੇ ਉਹਨਾਂ ਦੀ ਸੇਵਾ ਕਰਕੇ ਹੀ ਕੋਈ ਨਾ ਕੋਈ ਮਹਾਰਾਜ ਜੀ ਉਹ ਪਰਿਵਾਰ ਦੇ ਵਿੱਚ ਕੋਈ ਜੀ ਭੇਜਦੇ ਨੇ। ਇਸ ਕਰਕੇ ਜਿਹੜੇ ਮਹਾਂਪੁਰਖ ਨੇ ਉਹਨਾਂ ਨੇ ਕੁਲ ਚਲਾਈ, ਜਿਨ੍ਹਾਂ ਦੇ ਬਚਨਾਂ ਦਾ ਮੇਰਾ ਜਨਮ ਹੋਇਆ ਉਹ ਵੀ ਮਹਾਂਪੁਰਖ ਹੀ ਨੇ ਕਈ ਵਾਰ ਦੱਸਿਆ। ਉਹ ਫੱਕਰ ਫਕੀਰ ਮਹਾਂਪੁਰਖ ਲੱਕ ਨਾਲ ਬੋਰੀ ਉਹ ਬੰਨ੍ਹਦੇ ਹੁੰਦੇ ਸੀ। ਸੋ ਇਸ ਤਰ੍ਹਾਂ ਕਰਕੇ ਜਿਹੜੇ ਇਹ ਸਾਰੇ ਸਾਧੂ ਸੰਤ ਮਹਾਤਮਾ ਦੀ ਸੰਗਤ ਹੈ, ਜਿਉਂ ਜਨਮ ਲਿਆ ਤਿਉਂ ਹੀ ਦੀ ਸੰਗਤ ਹੋਈ ਵੀ ਆ, ਇਹ ਬਹੁਤ ਵੱਡੀ ਕਿਸਮਤ ਸਮਝ ਲਓ। ਵੀ ਜਦੋਂ ਦਾ ਜਨਮ ਲਿਆ, ਜਨਮ ਤੋਂ ਪਹਿਲਾਂ ਹੀ ਕਹਿਤਾ ਸੀ ਲੈ ਹੁਣ, ਪੰਜ ਭੈਣਾਂ ਸੀ ਮਾਤਾ ਹੁਣੀ, ਸੰਤ ਕਹਿੰਦੇ ਬਾਬਾ ਉੱਤਰ ਦੇਵ ਜੀ, ਬਾਬਾ ਹਰਨਾਮ ਸਿੰਘ ਸੀ ਵੈਸੇ ਤਾਂ ਨਾਂ ਉਹਨਾਂ ਦਾ, ਪਰ ਉਹ ਉੱਤਰ ਬਹੁਤ ਛੇਤੀ ਦਿੰਦੇ ਹੁੰਦੇ ਸੀ ਕਿਸੇ ਵੀ ਗੱਲ ਦਾ, ਉੱਤਰ ਦੇਵ ਜੀ ਕਹਿਣ ਲੱਗ ਪਏ। ਉਹਨਾਂ ਦੀ ਹਿਸਟਰੀ ਵੀ ਸਾਰੀ ਕੱਢੀ ਐਤਕੀ ਮੈਂ ਵੀ ਉਹਨਾਂ ਨੂੰ ਰੱਬੀ ਕਿਉਂ ਕਹਿੰਦੇ ਸੀ, ਰੱਬੀ ਜੋਤ। ਮੈਂ ਕਿਹਾ ਕਹਿੰਦੇ ਉਈ ਕਹਿੰਦੇ ਨੇ, ਕਹਿੰਦੇ 1903 ਵਿੱਚ ਪਲੇਗ ਦੀ ਬਿਮਾਰੀ ਪੈ ਗਈ ਸੀ, ਮਾਂ ਚੜ੍ਹਾਈ ਕਰ ਗਈ, ਸਾਰਾ ਟੱਬਰ ਚੜ੍ਹਾਈ ਕਰ ਗਿਆ, 7 ਦਿਨ ਮਾਤਾ ਦਾ ਦੁੱਧ ਪੀਂਦੇ ਰਹੇ ਮਰੀ ਤੋਂ ਵੀ, ਇਹ ਹੁੰਦੇ ਕੌਤਕ। ਫਿਰ ਲੱਭਦੇ ਲੱਭਦੇ ਉਹ ਪਿੰਡ ਦੇ ਵਿੱਚ ਇੱਕ ਬਜ਼ੁਰਗ ਮਾਤਾ ਸੀ, ਮੁਸਲਮਾਨੀ ਦਾਈ ਸੀ ਉਹ, ਕਹਿੰਦੇ ਲੱਭਦੇ ਫਿਰਦੇ ਜਿਉਂਦਾ ਕੋਈ ਹੈਗਾ ਤਾਂ ਉਹ ਦੇਖਿਆ ਵੀ ਨਿਆਣਾ ਨਿਕਾ ਜਾਂ ਜਿਉਂਦਾ, ਉਹ ਚੱਕ ਲਿਆ ਉਹਨੇ। ਕਹਿੰਦੀ ਇਹ ਤਾਂ ਰੱਬੀਓਂ ਹੀ ਬਚ ਗਿਆ, ਉਹ ਸਾਰੇ ਪਿੰਡ 'ਚ ਕਹਿੰਦਾ ਤਾਂ ਰੱਬੀਓਂ ਹੀ ਬਚ ਗਿਆ, ਉਹਦਾ ਨੌਂ ਹੀ ਰੱਬੀ ਪੈ ਗਿਆ। ਉਹਨਾਂ ਦਾ ਕੋਈ ਹੈ ਨਹੀਂ ਸੀ, ਬੰਦਗੀ ਉਹਨਾਂ ਦੀ ਬਹੁਤ ਜ਼ਿਆਦਾ, ਮੈਂ ਤਾਂ ਉਹਨਾਂ ਨੂੰ ਨਮਸਕਾਰ ਹੀ ਕਰਦਾ ਵੀ ਜੇ ਕੂਹਣੀਆਂ ਦੇ ਭਾਰ, ਲੱਕ ਨੂੰ ਬੋਰੀ, ਗੋਡੇ ਇਕੱਲੇ ਅਤੇ ਕੂਹਣੀਆਂ ਥੱਲੇ ਲਾ ਕੇ ਐਂ ਲੰਮੇ ਪੈ ਕੇ ਨਾ, ਪਤਾ ਨਹੀਂ ਕਿੰਨੇ ਕਿੰਨੇ ਘੰਟੇ ਬੰਦਗੀ ਵਿੱਚ ਜੁੜੇ ਰਹਿਣਾ, ਤਪੱਸਿਆ ਵੀ ਨਾਲ ਸੀ ਅਤੇ ਬੰਦਗੀ ਵੀ ਨਾਲ ਸੀ, ਦੋ ਕੰਮ ਬੜੇ ਔਖੇ ਆ। ਇਸ ਕਰਕੇ ਉਹਨਾਂ ਨੇ ਕਿਹਾ ਭਾਈ ਗਰੀਬਾਂ ਨੂੰ ਕੋਈ ਦੇਸੀ ਘਿਓ ਨਹੀਂ ਦਿੰਦਾ, ਗਰੀਬਾਂ ਨੂੰ ਕੋਈ ਲੱਡੂ ਜਲੇਬੀਆਂ ਮਾਲ ਪੂੜੇ ਨਹੀਂ ਖਵਾਉਂਦਾ, ਵਿਚਾਰੇ ਸੁੱਕੀ ਰੋਟੀ ਖਾਂਦੇ ਆ, ਆਪਾਂ ਭਾਈ ਦੁਨੀਆਂ ਦੇ ਵਿੱਚ ਵੱਡੇ ਲੰਗਰ ਲਾਓ, ਜਿਵੇਂ ਜੱਗ ਲਾ ਦਿਓ ਬਸ। ਉਹਨਾਂ ਨੇ ਫਿਰ ਜੱਗ ਲਾ ਤੇ, 3 ਮਹੀਨੇ 6 ਮਹੀਨੇ ਤੱਕ ਜੱਗ ਚੱਲਦੇ ਸੀ। ਉਹ ਬੜੇ ਕੌਤਕੀ ਮਹਾਂਪੁਰਖ ਹੋਏ ਨੇ। ਜੇ ਅੱਜ ਦੇ ਸਮੇਂ ਵਿੱਚ ਲੋਕਾਂ ਨੂੰ ਉਹਨਾਂ ਦੇ ਕੌਤਕ ਦੱਸੀਏ, ਮੇਰੇ ਤਾਏ ਦਾ ਲੜਕਾ ਹੁਣ ਵੀ ਇਹ ਨਰਵਾਣੇ ਸ਼ਹਿਰ 'ਚ ਹਰਿਆਣੇ 'ਚ, ਉਹਨੇ ਮੈਨੂੰ 1 ਮਹੀਨਾ ਕੁ ਪਹਿਲਾਂ ਹੀ ਫੋਨ 'ਤੇ ਗੱਲ ਦੱਸੀ, ਕਹਿੰਦਾ ਮੈਂ ਤਾਂ ਸਰੀਰ ਛੱਡ ਗਿਆ ਸੀ। ਮੈਂ ਕਿਹਾ ਕਿਵੇਂ?
ਕਹਿੰਦਾ ਮੇਰੇ ਤਾਂ ਟੀਕਾ ਲਾਇਆ ਡਾਕਟਰ ਨੇ ਪੈਨਸਲੀਨ ਦਾ, ਮੇਰੇ ਫੁਣਸੀਆਂ ਜਿਹੀਆਂ ਹੋ ਗਈਆਂ। ਅਤੇ ਕਹਿੰਦਾ ਥੋੜ੍ਹੇ ਚਿਰ ਦੀ ਗੱਲ ਹੀ ਆ, ਕਹਿੰਦਾ ਮੈਨੂੰ ਟੈਸਟ ਕੀਤਾ ਤਾਂ ਉਹ ਠੀਕ ਸੀਗਾ, ਜਦ ਸਾਰਾ ਟੀਕਾ ਲਾਇਆ ਮੈਂ ਤਾਂ ਅੱਖਾਂ ਮੂਹਰੇ ਹਨੇਰਾ, ਮੈਂ ਤਾਂ ਡਿੱਗ ਪਿਆ। ਕਹਿੰਦਾ ਮੇਰੀ ਆਤਮਾ ਨਿਕਲ ਗਈ। ਕਹਿੰਦਾ ਮੈਂ ਤਾਂ ਉੱਥੇ ਸੰਤਾਂ ਦੇ ਸਥਾਨ 'ਤੇ ਮੇਰੀ ਆਤਮਾ ਪਹੁੰਚ ਗਈ, ਅੱਗੇ ਉਹ ਤਿੰਨ ਸੰਤ ਬੈਠੇ। ਕਹਿੰਦੇ ਉਹ ਤੂੰ ਕਿੱਧਰ ਆਉਣਾ, ਤੂੰ ਤਾਂ ਹਾਲੇ ਹੋਰ ਰਹਿਣਾ। ਕਹਿੰਦੇ ਆਹ ਪਰਚੀ 'ਚ ਲਈ ਬੈਠੇ ਸੀ, ਇੱਕ ਕਹਿੰਦੇ ਆਹ ਪਾੜ 'ਤੇ ਲੈ ਜਾ, ਉੱਥੇ ਮੁੜ ਜਾ ਵਾਪਸ। ਕਹਿੰਦੇ ਮੈਂ ਮੁੜ ਕੇ ਸਰੀਰ 'ਚ ਆ ਗਿਆ ਫਿਰ। ਕਹਿੰਦਾ ਡਾਕਟਰ ਦੇ ਟੀਕੇ 'ਤੇ ਟੀਕਾ ਹੱਥਾਂ ਪੈਰਾਂ ਦੀ ਪਈ ਉਹਨੂੰ। ਮੈਂ ਕਿਹਾ ਊਂ ਨਾ ਕਿਸੇ ਨੂੰ ਸੁਣਾ ਦੀ, ਤੇਰੇ ਮਗਰ ਪੈ ਜਾਣਗੇ ਲੋਕ ਵੀ ਅੱਜ ਕੱਲ੍ਹ ਵੀ ਇਹੋ ਜਿਹਾ ਕੁਛ ਹੁੰਦਾ ਹੈ ਵੀ 21ਵੀਂ ਸਦੀ ਚੱਲਦੀ ਹੈ। ਪਤਾ ਨਹੀਂ 21ਵੀਂ ਸਦੀ ਨੂੰ ਕੀ ਕਰੰਟ ਲੱਗਿਆ ਹੋਇਆ। 21ਵੀਂ ਆ 21ਵੀਂ ਤੁਹਾਡੇ ਸਾਹਮਣੇ ਹੀ ਹੈ, ਇਹਦਾ ਦੇਖਿਓ ਕੀ ਬਣਦਾ 21ਵੀਂ ਦਾ। ਬਾਹਲਾ ਵੀ ਕਾਹਨੂੰ ਡਰਾਉਣਾ ਤੁਹਾਨੂੰ, ਐਵੇਂ ਫਿਰ ਕਹੂੰਗਾ ਡਰਾਈ ਜਾਂਦਾ। ਆ ਪਾਣੀ ਪੂਣੀ ਦੇਖੋ ਕਿੰਨਾ ਕੁ ਆਇਆ ਹੋਇਆ, ਇਹ ਤਾਂ ਜਮਾਂ ਹੀ 21ਵੀਂ ਦਾ, ਹੋਰ ਹੀ ਕੁਛ ਹੋਣਾ ਤਾਂ। ਅੜਦੇ ਨਹੀਂ ਤੁਸੀਂ, ਆਪੇ ਹੀ ਸਦੀਆਂ ਬੁਲਾਉਂਦੇ ਹੋ। ਉਹਨਾਂ ਮਹਾਂਪੁਰਖਾਂ ਨੇ ਐਡੇ ਐਡੇ ਲੰਗਰ ਲਾਏ, ਬਹੁਤ ਵੱਡੇ ਵੱਡੇ ਲੰਗਰ ਲਾਏ। ਕਹਿੰਦੇ ਭਾਈ ਗਰੀਬਾਂ ਨੂੰ ਕੱਪੜਾ ਵੀ ਵੰਡ ਦੀਏ? ਕਹਿੰਦੇ ਹਾਂਜੀ। ਭਾਈ ਗਰੀਬਾਂ ਨੂੰ ਜੋੜੇ ਵੀ ਵੰਡ ਦੀਏ? ਹਾਂਜੀ। ਬਾਹਲੀ ਗਰੀਬੀ ਸੀ ਮਾਲ ਵਿੱਚ। ਹੁਣ ਵੀ ਮੈਂ ਕਹਿਣਾ ਹੁੰਦਾ ਦੁਆਬੇ 'ਚ ਹਲੇ ਦੁਆਬਾ ਅਤੇ ਮਾਝਾ ਦੁਆਬੇ 'ਚ ਬੈਂਕ ਵਾਲੇ ਨੂੰ, ਬੈਂਕ ਵਾਲੇ ਕਿਸਾਨਾਂ ਨੂੰ ਕਹਿੰਦੇ ਕਰਜ਼ਾ ਲੈ ਲਓ, ਉਹ ਕਹਿੰਦੇ ਤੁਸੀਂ ਸਾਤੋਂ ਲੈ ਲਓ, ਕਿਉਂਕਿ ਦੁਆਬੇ ਤਾਂ ਸਾਰੇ ਬਾਹਰ ਬੈਠੇ ਆ, ਪੈਸੇ ਹੀ ਬਹੁਤ ਆ ਇਹਨਾਂ ਕੋਲ। ਉਹ ਕਹਿੰਦੇ ਬੈਂਕ ਵਾਲੇ ਨੂੰ ਕਹਿੰਦੇ ਸਾਤੋਂ ਲੈ ਲਓ, ਜਿਹੜਾ ਕਰਜ਼ਾ ਲੈਣਾ, ਸਾਡੇ ਕੋਲ ਪੈਸਾ ਬਹੁਤ ਆ। ਮਾਝੇ ਵਾਲੇ ਵੀ ਠੀਕ ਆ, ਮਾਲਵਾ ਅੱਧਾ ਕੁ ਠੀਕ ਆ, ਮਾਲਵਾ ਦੁਫਾੜ ਕਿਹਾ ਨਾ, ਪਰ ਉਹ ਪਰਲੇ ਪਾਸੇ ਜਾਓ, ਸੰਗਰੂਰ, ਮਾਨਸਾ, ਬਠਿੰਡਾ, ਭੀਖੀ, ਚੀਮਾ, ਅਸੀਂ ਉੱਧਰ 3000 ਪਰਿਵਾਰ ਲੱਭਿਆ, ਜਿਹੜਾ ਜਿਹਦੇ ਇੱਕ ਘਰ 'ਚ ਇੱਕ ਮਾਈ ਬੈਠੀ ਆ, ਉਹ ਵੀ ਅੰਨੀ, ਜਾਂ ਇੱਕ ਬਜ਼ੁਰਗ ਬੈਠਾ, ਕਿਸੇ ਘਰ ਵਿੱਚ ਦੋ ਜੀ ਬੈਠੇ ਨੇ, ਕਿਸੇ 'ਚ ਸੰਗਲ ਪਾਏ ਹੋਏ ਨੇ। ਉਹਨਾਂ ਨੂੰ ਰਾਸ਼ਨ ਦੇਣਾ ਸ਼ੁਰੂ ਕੀਤਾ, ਵਸਤਰ ਦੇਣੇ ਸ਼ੁਰੂ ਕੀਤੇ। ਉਸ ਵਕਤ ਸਾਧ ਸੰਗਤ ਮਹਾਂਪੁਰਖਾਂ ਨੇ ਵੀ ਕਿਹਾ, ਭਾਈ ਸਾਰੀਆਂ ਬੀਬੀਆਂ ਮਸ਼ੀਨਾਂ ਚੱਕ ਲਿਆ, ਉਹ ਆਪਣੀਆਂ ਕੱਪੜਾ ਲਿਆ ਤਾ। ਮਾਤਾ ਹੋਣੀਆਂ ਪੰਜ ਭੈਣਾਂ ਸੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਵਸਤਰ ਸਿਉਂਤੇ, ਬੜੇ ਵਸਤਰ ਸਿਉਂਤੇ, ਟਰਾਲੀ 'ਚ ਭਰਦੇ, ਪਿੰਡਾਂ 'ਚ ਲੈ ਕੇ ਜਾਂਦੇ। ਸਰਪੰਚ ਨੂੰ ਪੁੱਛਦੇ ਵੀ ਕੌਣ ਗਰੀਬ ਆ ਉਰੇ? ਮਹਾਂਪੁਰਖਾਂ ਨੇ ਕਿਹਾ ਹੋਇਆ ਸੀ, ਗਰੀਬ ਦੇ ਪਹਿਲਾਂ ਜਾ ਕੇ ਪੈਰੀਂ ਹੱਥ ਲਾਉਣਾ, ਫਿਰ ਜੋੜਾ ਪਵਾਇਓ, ਕੁੜਤਾ ਪਜਾਮਾ ਪਵਾਇਓ, ਹੱਥ ਜੋੜ ਕੇ ਨਾਲ ਭਾਈ ਬਣਦਾ ਸਰਦਾ ਜੋ ਵੀ ਦੇ ਦਿਓ। ਐਂ ਕਰਦੇ ਸੀ ਗਰੀਬਾਂ ਦੀ ਮਦਦ। ਉਹਨਾਂ ਨੇ ਆਪਣੇ ਸਥਾਨ ਤੋਂ ਲੈ ਕੇ 100 ਕਿਲੋਮੀਟਰ ਦੇ ਏਰੀਏ ਤੱਕ ਕੱਪੜਾ ਵੰਡਿਆ। ਨਾਲ ਇਹ ਵੀ ਵਚਨ ਕਰਤਾ ਵੀ 100 ਕਿਲੋਮੀਟਰ ਤੱਕ ਦੁਨੀਆ 'ਤੇ ਜਿੰਨੀ ਮਰਜ਼ੀ ਅੱਗ ਲੱਗ ਜੇ, ਇਹ 100 ਕਿਲੋਮੀਟਰ ਨਹੀਂ ਕੁਛ ਹੁੰਦਾ, ਇਹ ਬਚਿਆ ਰਹੂਗਾ ਸਭ ਕੁਛ। ਉਹ ਇਹ ਵਾਰ ਹੁੰਦੇ ਨੇ ਜਦੋਂ ਮਾਤਾ ਹੋਣਾ ਨੇ ਵਸਤਰ ਸਿਉਂ ਕੇ ਸਾਰੀ ਖੁਸ਼ੀਆਂ ਲੈ ਲਈਆਂ। ਕਹਿ ਲੈ ਭਾਈ ਹੁਣ ਭਚੰਗੀ ਆਊਗਾ ਤੇਰੇ, 3 ਪੀੜ੍ਹੀਆਂ ਨਾਂ ਰੋਸ਼ਨ ਕਰੂਗਾ। ਜਾਂ ਪਹਿਲਾਂ ਹੀ ਬਚਨ ਹੋ ਗਏ, ਹੋਰ ਵੀ ਕਈ ਕਰਤੇ ਸੀ ਬਚਨ ਪਹਿਲਾਂ ਹੀ। ਜਨਮ ਹੋਇਆ ਤਾਂ ਮਾਤਾ ਰੋਈ ਜਾਇਆ ਕਰੇ ਵੀ ਪਿਤਾ ਜੀ ਖਿਡਾਰੀ ਸੀ, ਉਹ ਬਾਹਰ ਹੀ ਰਹਿੰਦੇ ਸੀ ਜ਼ਿਆਦਾ, ਵੀ ਇਹ ਰੋਟੀ ਕਿਵੇਂ ਚੱਲੂ, ਨਿਆਣਾ ਤਾਂ ਹੋ ਗਿਆ। ਫਿਰ ਸੰਤਾਂ ਨੇ ਸੁਨੇਹਾ ਭੇਜਿਆ ਮੇਰੇ ਨਾਨੇ ਕੋਲ, ਕਹਿੰਦੇ ਜਾ ਹਰਨਾਮ ਸਿੰਘ ਉਹਨੂੰ ਕਹਿ ਕੇ ਆ, ਕੁੜੀ ਨੂੰ ਉਹ ਰੋਂਦੀ ਰਹਿੰਦੀ ਰਾਤ ਨੂੰ ਵੀ ਇਹ ਮੁੰਡੇ ਦਾ ਤਾਂ ਘਰੇ ਲਿਖਿਆ ਹੀ ਨਹੀਂ ਹੈ ਖਾਣਾ ਦਾਣਾ, ਤੂੰ ਕਾਹਨੂੰ ਰੋਈ ਜਾਂਦੀ, ਇਹ ਤਾਂ ਖਾਊਗਾ ਹੀ ਬਾਹਰ। ਮੈਂ ਤਾਂ ਆਪਦੇ ਘਰੇ ਰੋਟੀ ਖਾਧੀ ਵੀ ਨਹੀਂ ਕਦੇ, ਬਹੁਤ ਘੱਟ ਰੋਟੀ ਖਾਧੀ ਮੈਂ ਆਪਦੇ ਘਰੇ, ਮੇਰਾ ਤਾਂ ਰਾਸ਼ਨ ਹੀ ਪਤਾ ਨਹੀਂ। ਮੈਂ ਰੋਜ਼ ਰੱਬ ਨੂੰ ਕਹਿੰਦਾ ਅੱਜ ਕਿਹੜੀ ਸੜਕ ਦਿਖਾਉਣੀ ਹੈ ਨਵੀਂ, ਅੱਜ ਕਿਹੜਾ ਜਹਾਜ਼ ਚੜ੍ਹਾਉਣਾ, ਅੱਜ ਕਿਹੜੇ ਥੰਬ ਬਹਾ ਕੇ। ਰੱਬ ਜਾਣਦਾ ਵੀ ਕਿੰਨੀਆਂ ਫਲਾਈਟਾਂ ਅਤੇ ਕਿੰਨੇ ਵਰਲਡ ਦੇ ਵਿੱਚ ਦੇਸ਼ ਅਤੇ ਕਿੰਨੇ ਸ਼ਹਿਰ, ਕਿੰਨੀਆਂ ਪਹਾੜੀਆਂ ਏਰੀਆ ਵਿੱਚ ਜਾ ਕੇ ਇਹੋ ਜਿਹੇ ਥਾਂ ਕਥਾ ਕਰਵਾਤੀ ਮਹਾਰਾਜ ਨੇ।
ਇਹ ਕਿੱਥੋਂ ਬਖਸ਼ਿਸ਼ ਹੋਈ ਹੈ? ਸਾਧੂਆਂ ਤੋਂ ਹੋਈ ਹੈ। ਉਧਰੋਂ ਬਾਬਾ ਆਨੰਦ ਸਿੰਘ ਦੀ ਕਿਰਪਾ ਹੋਈ, ਇਧਰੋਂ ਇਹਨਾਂ ਮਹਾਂਪੁਰਖਾਂ ਦੀ ਕਿਰਪਾ ਹੋਈ, ਫਿਰ ਜਿੰਨਿਆਂ ਦੀ ਸੰਗਤ ਹੋਈ ਬਾਅਦ ਵਿੱਚ ਮੈਨੂੰ ਆਪ ਨੂੰ ਸੰਗਤ ਹੋਈ, ਫਿਰ ਸੰਤ ਕਰਤਾਰ ਸਿੰਘ ਜੀ ਖਾਲਸਾ ਨਾਲ ਮੈਂ ਪਟਿਆਲੇ 1974 'ਚ ਅੰਮ੍ਰਿਤ ਛੱਕ ਕੇ ਚਲਿਆ ਗਿਆ, ਫਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਨਾਲ ਸੰਗਤ ਕੀਤੀ, ਉਹਨਾਂ ਦੇ ਨਾਂ ਕਰਕੇ ਫਿਰ ਸਾਨੂੰ ਇੱਕ ਸਿਰਫ ਹੈੱਡਕੁਆਟਰ ਸੀ ਉੱਥੇ, ਕੁੱਲ ਟੋਟਲ ਸੰਤ ਆਉਂਦੇ ਸੀ, ਕੁੱਲ ਟੋਟਲ, ਕੀ ਰਾੜੇ ਵਾਲੇ, ਕੀ ਕਲੇਰਾਂ ਵਾਲੇ, ਹਰੇਕ ਮਹਾਤਮਾ ਜੋੜ ਮੇਲੇ 'ਤੇ ਆਉਂਦਾ ਸੀ, ਸਾਰਿਆਂ ਨੂੰ ਮਿਲਦੇ ਸੀ, ਜਿੰਨੀ ਵੀ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਆਉਂਦੀਆਂ ਸੀ ਸਾਡੇ ਕੋਲ ਜੋੜ ਮੇਲੇ 'ਤੇ, ਬਹੁਤ ਬ੍ਰਹਮ ਗਿਆਨੀਆਂ ਦੇ ਦਰਸ਼ਨ ਕੀਤੇ ਉਦੋਂ, ਤੁਸੀਂ ਨਹੀਂ ਕੀਤੇ। ਬਾਬਾ ਬੇਸ਼ਨ ਸਿੰਘ ਜੀ, ਬਾਬੇ ਬਕਾਲੇ ਵਾਲੇ, ਅਤ ਉੱਚ ਕੋਟੀ ਦੇ ਮਹਾਂਪੁਰਖ ਸੀ, ਉਹ ਮੜੀਆਂ ਵਾਲੇ ਮਹਾਂਪੁਰਖ ਸੀ ਵੱਡੇ, ਹੋਰ ਕਿਤਨੇ, ਬਾਬਾ ਸੋਹਣ ਸਿੰਘ ਜੀ ਵਿਧੀ ਚੰਦੀ ਇਹ ਮਹਾਂਪੁਰਖ ਸੀਗੇ, ਬਾਬਾ ਦਇਆ ਸਿੰਘ ਜੀ ਸੰਗਤ ਕੀਤੀ, ਕਿੰਨੇ ਕਿੰਨੇ ਮਹਾਂਪੁਰਖ, ਬਾਬਾ ਸ਼ੀਸ਼ਾ ਸਿੰਘ ਜੀ, ਬਾਬਾ ਕਾਰ ਸੇਵਾ ਵਾਲੇ ਸਹਾਏ ਮਹਾਂਪੁਰਖ, ਕਿਉਂਕਿ ਹਰੇਕ ਜਾਣਾ ਮਹਿਤੇ ਜੋੜ ਮੇਲੇ ਜ਼ਰੂਰ ਆਉਂਦਾ ਸੀ। ਸੋ ਇਸ ਕਰਕੇ ਸਾਧ ਸੰਗਤ ਨਾਮ ਵੀ ਨਹੀਂ ਗਿਣੇ ਜਾ ਸਕਦੇ, ਇਹ ਕੁਦਰਤ ਵੱਲੋਂ ਹੈ। ਤੁਸੀਂ ਜੋ ਮੰਗਦੇ ਹੋ ਰੱਬ ਤੁਹਾਨੂੰ ਦਿੰਦਾ, ਪਰ ਤੁਸੀਂ ਕਦੇ ਮੰਗਿਆ ਨਹੀਂ ਹੈ ਕਿ ਮੈਨੂੰ ਸਾਧੂਆਂ ਦੀ ਸੰਗਤ ਦਿਓ, ਮੈਨੂੰ ਸਤਿਗੁਰਾਂ ਦੀ ਸੰਗਤ ਬਖਸ਼ੋ। ਹੁਣ ਵੀ ਕਈ ਆਉਂਦੇ ਨੇ ਮੇਰੇ ਕੋਲ, ਮੈਂ ਇੱਕੋ ਬੇਨਤੀ ਕਰਾਂ ਤੁਹਾਨੂੰ, ਕਈ ਕਹਿੰਦੇ ਕੋਈ ਪੂਰਨ ਬ੍ਰਹਮ ਗਿਆਨੀ ਦੱਸੋ, ਮੈਂ ਕਿਹਾ ਇਹ ਗੱਲ ਹੈ, ਬ੍ਰਹਮ ਗਿਆਨੀ ਤਾਂ ਮੈਂ ਦੱਸ ਦਿੰਦਾ, ਪਰ ਵਰਤਣਾ ਔਖਾ ਹੁੰਦਾ, ਵਰਤ ਨਹੀਂ ਸਕਦੇ, ਕਿਉਂਕਿ ਇਹਦੀ ਟ੍ਰੇਨਿੰਗ ਬਹੁਤ ਵੱਡੀ ਹੈ, ਬ੍ਰਹਮ ਗਿਆਨੀ ਨਾਲ ਮਿਲ ਕੇ ਰਹਿਣਾ, ਇਹਨਾਂ ਨਾਲ ਚੱਲਣਾ ਬਹੁਤ ਔਖਾ। ਰੱਬ ਵਰਗੇ ਮਹਾਂਪੁਰਖ ਜਿੰਨਿਆਂ ਦੀ ਸੰਗਤ ਕੀਤੀ ਹੈ, ਜਿਹੜੇ ਇਸ਼ਾਰੇ ਵਿੱਚ ਮਾਤਰ ਗੱਲ ਕਰਦੇ ਨੇ ਇਸ਼ਾਰੇ ਨਾਲ ਹੀ, ਔਰ ਅੰਦਰੋਂ ਦੀ ਅੰਦਰ ਫੜ ਲੈਣੀ ਗੱਲ। ਮਹਾਂਪੁਰਖਾਂ ਨੇ ਇੱਕ ਵਾਰ ਇਹ ਜ਼ਿਕਰ ਕੀਤਾ ਸੀ ਕਿਸੇ ਸਿੰਘ ਕੋਲ, ਸੋ ਦਿਲ ਦੀ ਲਖੇ ਸੋ ਦੇਵਤਾ, ਸੋ ਇਸ ਤਰ੍ਹਾਂ ਇੱਕ ਉਹਨਾਂ ਨੇ ਇਹ ਪੜ੍ਹੀ ਸੀ ਚੀਜ਼, ਸੈਂਤ ਲਖੇ ਸੋ ਸਾਧ। ਸੋ ਇਹ ਜਿਹੜਾ ਤੀਸਰੀ ਜਿਹੜੀ ਚੀਜ਼ ਸੀ ਉਹਦੇ ਵਿੱਚ ਤੀਸਰੀ ਚੀਜ਼ ਆਈ ਸੀ ਸੂਰਮੇ ਦੀ, ਵੀ ਸੂਰਮਾ ਜਿਹੜਾ ਹੈ ਉਹ ਕੀ ਕੀ ਚੀਜ਼ ਲਿਖਦਾ ਜਾਣਦਾ। ਸੋ ਇਹ ਤਿੰਨੋਂ ਬਿਨਾਂ ਉਪਾਅ ਦੇ ਅੱਖਰ ਲਿਖਿਆ ਹੋਇਆ ਸੀ ਉੱਥੇ, ਦਿਲ ਦੀ ਬੁੱਝੇ ਸੋ ਦੇਵਤਾ, ਦਿਲ ਦੀ ਲਖ ਲੈਂਦਾ ਉਹ ਦੇਵਤਾ ਹੁੰਦਾ, ਸੈਂਤ ਬੁੱਝੇ ਸੋ ਸਾਧ, ਸੈਂਤ ਸੰਤਾਂ ਕੋਲ ਰਹਿ ਕੇ ਸੈਂਤ ਨੂੰ ਸਮਝਣਾ ਹੁੰਦਾ ਬਸ, ਬ੍ਰਹਮ ਗਿਆਨੀ ਦੀ ਇਹ ਨਿਸ਼ਾਨੀ, ਸੈਂਤ ਕੀ ਕਰਦੇ ਆ, ਉਹ ਜ਼ਿਆਦਾ ਬੋਲਦੇ ਨਹੀਂ ਹੁੰਦੇ, ਅਸੀਂ ਐਂ ਹੀ ਖੜ੍ਹੇ ਰਹਿੰਦੇ ਹੁੰਦੇ ਸੀ, ਬਸ ਦੇਖ ਹੀ ਜਾਣਾ ਉਹਨਾਂ ਵੱਲ, ਔਰ ਉਹਨਾਂ ਦੇ ਇੱਕ ਇੱਕ ਇਸ਼ਾਰੇ ਨੂੰ ਫੜ ਲੈਂਦੇ ਸੀ ਅਸੀਂ, ਵੀ ਐਂ ਕੀਤਾ ਹੁਣ ਨੀਵੀਂ ਜੀ ਪਾ ਕੇ, ਵੀ ਕੰਮ ਖਰਾਬ ਹੀ ਆ, ਇੱਕ ਇੱਕ ਇਸ਼ਾਰੇ ਨੂੰ ਫੜਦੇ ਸੀ ਅਸੀਂ, ਜੇ ਕੋਈ ਗੱਲ ਹੋਣੀ ਅੰਤਰਜਾਮ ਤਾਂ ਇਹਨਾਂ ਲੋਕਾਂ ਨੇ ਕਦਰ ਨਹੀਂ ਕੀਤੀ, ਅੰਤਰਜਾਮ ਤਾਂ ਸੰਤਾਂ ਨੂੰ ਬੜੀ ਪ੍ਰਚੰਡ ਸੀ, ਬਸ ਇਹ ਸਾਰੀਆਂ ਚੀਜ਼ਾਂ ਬਹਿ ਕੇ ਹੀ ਸਮਝਣ ਵਾਲੀਆਂ ਹੁੰਦੀਆਂ। ਬਾਬਾ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਵੀ ਐਂ ਹੀ ਸੀਗੇ, ਉਹ ਵੀ ਇਸ਼ਾਰਿਆਂ 'ਚ ਹੀ ਗੱਲ ਕਰ ਜਾਂਦੇ ਸੀ, ਉਹਦੇ 'ਚ ਇਸ ਅੰਦਰੋਂ ਫੜਨੀ ਹੁੰਦੀ ਗੱਲ, ਜੇ ਫਰਕੈਂਸੀਆਂ ਰਲਦੀਆਂ ਆਪਸ ਵਿੱਚ, ਉਹ ਗੱਲ ਗੱਲ ਕਰਦਿਆਂ ਕਰਦਿਆਂ ਕਹਿ ਜਾਂਦੇ ਸੀ ਹੈ ਭਾਈ ਠਾਕੁਰ ਸਿੰਘ, ਉਹ ਫਿਰ ਹਾਂ ਜੀ ਹਾਂ ਜੀ, ਫਿਰ ਬਾਅਦ 'ਚ ਲੋਕਾਂ ਨੇ ਪੁੱਛੀ ਜਾਣਾ ਬਾਬਾ ਉਹ ਨਹੀਂ ਸਾਨੂੰ ਸਮਝ ਲੱਗਾ, ਉਹੋ ਜੀ ਹਾਂ ਜੀ ਹਾਂ ਜੀ ਕੀ ਹੋਇਆ, ਕਹਿੰਦੇ ਭਾਈ ਇਹ ਹਲੇ ਤੁਹਾਡੀ ਸਮਝ ਲੱਗਣੀ ਹੈ। ਮਹਾਤਮਾ ਦੇ ਇਸ਼ਾਰੇ ਜਿਹੜੇ ਹੁੰਦੇ ਨੇ, ਕੁਦਰਤ ਦੇ ਇਸ਼ਾਰੇ ਹੁੰਦੇ ਨੇ, ਸੰਤਾਂ ਦੇ ਗੁਰੂ ਸਾਹਿਬ ਜੀ ਦੇ ਇਸ਼ਾਰੇ ਜਿਹੜੇ ਹੁੰਦੇ ਨੇ, ਗੁਰੂ ਸਾਹਿਬ ਜੀ ਨੇ ਇਸ਼ਾਰੇ ਕੀਤੇ ਸੀ ਡੱਲਿਆ, ਕਿੰਨੇ ਅੰਗੂਰ ਲੱਗੇ ਹੋਏ ਦੇਖ, ਉੱਥੇ ਡੇਲੇ ਲੱਗੇ ਹੋਏ ਸੀ,
माल विच तुसी कहने ब्रह्म ज्ञानी बना दो, एक बंदा कहना मैं सतगुरां दे दर्शन करने कलगी धर्माराज दे। मैं कहा ब्रह्म ज्ञानी दे कोल रहना औखा, सतगुरां दे कोल तां रहना ही बहुत औखा। जदों श्री आनंदपुर साहब का नक्शा बना रहे सी इंजीनियर, 42 इंजीनियर कट्ठे कीते सी पंजाब चों, आनंदपुर साहब का नक्शा नहीं सैट आ रहा किसी तों, दसवें पातशाह फिर आप इंजीनियर बन के बिच आ के बह गए। हेमकुंड साहब वाला नक्शा भी दसवें पातशाह ने आप ही बनाया, हौलदार बाबा मोदन सिंह जी ने आप दस्या सी आके। कलगी धर्मां ने जब श्री आनंदपुर साहब का नक्शा बना के कहते भी सारे ने यस करती, कहते हाँ ये आ बहुत सोहना बनया। एक बंदा सी विच जिहदी अख खुली सी, वह जद उन्हें ऐ किया भी तो महाराज आप बैठे ने, महाराज ने ऐ करता, कहते बाहर गल करते हैं, बाहर आ गया। कहता मैं आपके भरा जद दसता भी महाराज जी आए हुए ने, कहते मेरा भरा कहता मैं एक बार दर्शन करा दे, गल वढ के दसवें पास चरणा च रख लूँगा। वो उधरों देखो जवाब की आया, वो कहना महाराज मेरा भरा ऐ कहता, ये तुम कहना गुरु को मिलना सी, संतान को मिलना, दसवें पातशाह कहते ऐ कर, उन्होंने कह दे एक बार गल वढ के साढ़े चरणा च रख दे, फिर अगली गल देखांगे की करना। कहते गरेवाल उन्हें गल गुल कोई नहीं कटाउना, ओदा चलाकियां खेड़दा साढ़े नाल, कोई गल नहीं, गल देना बहुत औखा, ये तो उही दे गए जिहड़े पंज जाने उरे दे गए सानू, सिर देना कि सौखा, ये तेरा भरा चलाकियां करदा साढ़े नाल। इस करके साध संगत जिहड़े महाराज सच्चे पातशाह दे प्यारे हुंदे ने, तुसीं कहिंदे गुरु साहब दे दर्शन हो जाण बाले औखे आ, ना इह जी थोड़ा अंदरला थड़ा तैयार कर लो, अंदरला ये बहुत वड्डी गल आ, थड़ा तैयार करना पैंदा अंदरों। गुरु साहब दे दर्शन हो जाण थोनू, कोठी होवे थोड़ी बहुत वड्डी, कारां खड़ियां होण, अंदर सोना पैसे पदार्थ भरे पए होण, कलगी धर्मारा आउंदे कहण आ वी सिखा धन है तू, चंगा पाइया सारा साडा, तू बाहर खड़ सड़क ते, हुण थोड़ी जान निकल जानी उत्थे, तुसी कहोगे वो कित्थे पंगा पा लिया, महाराज तुसी कित्थे आ गए। ये तो कोई बिरला ही होगा जिहड़ा कहूँ हाँ महाराज थोड़ा ही सारा कुछ लै लो, नहीं दे हुंदा, क्योंकि पदार्थवादी सिख कित्थे दे सकदा सतगुरां नूं, तन मन धन सब सौंप गुर कौ हुक्म मन्निया पाईआ, हुक्म मन्नियो गुरु केरा गावो सच्ची बाणी, कह नान सुनो संतो कथे हो अकथ कहानी। ये सारिया चीज़ां बड़िया डूंगियां मेरे नालों वध जीवन बाबा संत बाबा मीआं सिंह दा तुसीं जानदे हो, सानू तां संतां ने उन्हें एक चीज़ सुनाई सी भी कड़ाह प्रसाद बारे, बस संतां ने तोला लिया सी पहलां, बाद विच जब तोलिया सी 250 ग्राम घटिया सी। संत गुरबचन सिंह जी खालसा नूं सिंह कहिंदे भी ऐ होया ए यकीन नहीं आउंदा, ये मैते दी गल है, हुण तां कड़ाह प्रसाद कला ग्रंथी जोड़ा पा के बना लैंदा, उदों उत्थे ऐ नहीं सी चलदा, पंज सिंह देग बनाउण वाले हुंदे सी, पंज सिंह लिजाण वाले हुंदे सी, एक बालन डाउंदा हुंदा सी, भांडे मांजण वाला वखरा हुंदा सी, एक जपजी साहब करदा हुंदा सी। संत कहिंदे देग बना के तोल लो, तोल के जब सारा दीवान समाप्त हो के कड़ाह प्रसाद नूं भोग लवाता, कहिंदे हुण फिर तोल लो एक बारी, पाईआ देग घट गई विच्चों। ये बाबे मीआं सिंह सियाड़ वालां दे वेले होया, संत गुरबचन सिंह ने यही कौतक दिखाया, कहिंदे आ देखो भाई छक लिया महाराज ने। आ अज कल जिहड़े प्रचारक ने, उह मैं नैट ते देखिया एक बंदा कहे भी जी कहिंदा महाराज ने जे भोग लवाया तां किन्नियां रोटियां घट गईआं, ये तुसीं तां उह डाक्टर आ जिहड़े पिंडां च कंपाउंडर जे डाक्टर कही जांदे आपदे आप नूं, एवें 10-20 दिन डाक्टरी सिख ली इत्थे लुधियाणे जा के, RMP डाक्टर बथेरे फिरदे थोड़े अर्गे तुरे, सिरे की गल तो किसी आँदी ही नहीं, भोग लगना की हुंदा,
ਹੁਣ ਲਾਹੋ ਭੋਗ ਹਰ ਰਾਏ। ਇੱਕ ਹੁੰਦਾ ਦਰ ਪ੍ਰਵਾਨ ਕਰਨਾ ਕਹਿੰਦੇ ਆ, ਭੋਗ ਲੱਗਣਾ ਕੀ ਹੁੰਦਾ। ਮੈਂ ਕਈ ਵਾਰ ਉਦਾਹਰਣ ਦਿੱਤੀ ਤੁਹਾਨੂੰ, ਕਨੇਡਾ ਦੇ ਵਿੱਚ ਇੱਕ 12 ਸਾਲ ਦਾ ਭਚੰਗੀ ਸੀਗਾ, ਉਹ ਕਹਿੰਦਾ 12 ਸਾਲ ਤੋਂ ਮੈਨੂੰ ਇਹ ਕੌਤਕ ਹੋ ਰਿਹਾ, ਮੇਰੀ ਮਾਤਾ ਰੋਜ਼ ਥਾਲ ਤਿਆਰ ਕਰਕੇ ਪ੍ਰਸ਼ਾਦੇ ਦਿੰਦੀ, ਮੈਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਰੱਖਦਾ, ਲਿਜਾ ਕੇ ਥਾਲ ਕਿਰਪਾਨ ਮਾਂਜ ਕੇ ਅਰਦਾਸ ਜਦੋਂ ਕਰਦਾ, ਮੇਰੇ ਅਰਦਾਸ ਕਰਦਿਆਂ ਕਰਦਿਆਂ ਇੱਕ ਨੀਲੀ ਜਿਹੀ ਲਾਈਟ ਨਿਕਲ ਕੇ ਉਹ ਥਾਲ ਦੇ ਉੱਤੇ ਪੈਂਦੀ ਆ। ਆਖ ਭੋਗ ਮੈਂ ਕਿਰਪਾਨ ਭੇਟਾ ਬਾਅਦ 'ਚ ਕਰਦਾ। ਮੈਂ ਕਿਹਾ ਇਸੇ ਨੂੰ ਭੋਗ ਲਵਾਉਣਾ ਕਹਿੰਦੇ, ਵੀ ਇਹ ਭੋਗ ਲਾ ਦਿੰਦੇ ਨੇ, ਪ੍ਰਕਾਸ਼ ਪਾਉਂਦੇ ਨੇ, ਮਹਾਰਾਜ ਨੇ ਸੂਖਮ ਰੂਪ ਦੇ ਵਿੱਚ ਗ੍ਰਹਿਣ ਕਰਦੇ ਨੇ। ਇਹ ਬਹੁਤ ਵੱਡੀਆਂ ਚੀਜ਼ਾਂ ਨੇ ਜਿਹੜੀ ਤੁਹਾਡੇ ਸਮਝ ਤੋਂ ਪਰੇ ਨੇ, ਵੀ ਇਹ ਭੋਗ ਕਿਵੇਂ ਲੱਗਦਾ। ਹੁਣ ਲਾਵੋ, ਹੁਣ ਫੇਰ ਨਹੀਂ, ਹੁਣ ਲਾਵੋ ਭੋਗ ਹਰ ਰਾਏ। ਮਹਾਰਾਜ ਸੱਚੇ ਪਾਤਸ਼ਾਹ ਤਾਂ ਸਿਰਫ ਤੱਕਦੇ ਨੇ, ਇੱਦਾਂ ਤਾਂ ਉਹਨਾਂ ਦਾ ਤੱਕਣਾ ਹੀ ਬਹੁਤ ਵੱਡੀ ਗੱਲ ਹੁੰਦੀ ਆ। ਦੇਖੋ ਗੁਰੂ ਰਾਮਦਾਸ ਮਹਾਰਾਜ ਨੇ ਜਦੋਂ ਭਾਈ ਜੇਠਾ ਜੀ ਦੇ ਰੂਪ ਵਿੱਚ ਲਾਹੌਰ ਤੋਂ ਅੰਬ ਖਰੀਦਿਆ ਅਗੇਤਾ ਚੇਤਰ ਦੇ ਮਹੀਨੇ ਦਾ, ਇੱਕੋ ਅੰਬ ਲਿਆ, ਉਨੇ ਹੀ ਪੈਸੇ ਸੀ ਬਸ। ਕਹਿੰਦੇ ਅੰਬ ਗੁਰੂ ਅਮਰਦਾਸ ਜੀ ਦੇ ਛਕਣ ਵਾਲਾ, ਇੱਦਾਂ ਹੀ ਫਕੜ ਲਿਆ ਹੱਥ ਦੇ ਵਿੱਚ। ਜਦੋਂ ਪਿੰਡ ਰਸਤੇ 'ਚ 10-12 ਕਿਲੋਮੀਟਰ ਬੈਰੋਵਾਲ ਪਿੰਡ ਪਹੁੰਚੇ, ਉੱਥੇ ਉਹ ਅੰਬ ਦੇ ਵਿੱਚ ਮਾੜੇ ਰਸਣ ਲੱਗ ਗਿਆ ਅੰਬ। ਕਹਿੰਦੇ ਵੀ ਹੁਣ ਕਿਹੜਾ ਕਾਰ ਸੀਗੀ, ਤੁਰ ਕੇ ਜਾਣਾ ਸੀ। ਕਹਿੰਦੇ ਉੱਥੇ ਤੱਕ ਤਾਂ ਸਾਰੇ ਹੀ ਰਸ ਜੂਗਾ ਇਹ। ਫਿਰ ਉੱਥੇ ਖੂਹ 'ਤੇ ਧੋ ਕੇ ਐਂ ਧਿਆਨ ਧਰਿਆ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਆਪ ਜੀ ਕੋ ਭੋਗ ਲੱਗੇ, ਆਪ ਇਹ ਅੰਬ ਛਕ ਲਓ ਮਹਾਰਾਜ ਜੀ। ਸਤਿਗੁਰੂ ਅਮਰਦਾਸ ਜੀ ਉੱਧਰ ਬੈਠੇ, ਭਾਈ ਬੱਲੂ ਸਰਾਣੇ ਖੜ੍ਹਾ ਸੇਵਾਦਾਰ, ਜਿਹੜਾ ਮਹਾਰਾਜ ਨਾਲ ਸਾਰੀ ਜ਼ਿੰਦਗੀ ਰਿਹਾ। ਮਹਾਰਾਜ ਚੌਥੇ ਪਾਤਸ਼ਾਹ ਇੱਧਰੋਂ ਅੰਬ ਨੂੰ ਚੂਪਦੇ ਨੇ, ਉੱਧਰ ਗੱਦੀ ਪਰ ਬੈਠੇ ਤੀਜੇ ਪਾਤਸ਼ਾਹ ਵੀ ਚੂਪਦੇ ਨੇ, ਉਹ ਵੀ ਚੁੱਪੀ ਜਾਂਦੇ ਨੇ, ਉਹ ਵੀ ਚੁੱਪੀ ਜਾਂਦੇ ਨੇ। ਕਹਿੰਦੇ ਭਾਈ ਬੱਲੂ, ਕਹਿੰਦਾ ਮਹਾਰਾਜ ਕਿਰਿਆ ਤਾਂ ਹੋ ਰਹੀ ਹੈ, ਵੀ ਜੇ ਅੰਬ ਚੂਪਦੇ ਅੰਬ ਦਿਖਦਾ ਨੀਗਾ। ਕਹਿੰਦੇ ਤੈਨੂੰ ਇਹ ਅੰਬ ਦਿਖਣਾ ਨਹੀਂ ਹੈ, ਇਹ ਭਾਈ ਜੇਠਾ ਜੀ ਉੱਥੋਂ ਚੁਪਾ ਰਹੇ ਨੇ ਅਤੇ ਮੈਂ ਚੂਪ ਰਿਹਾ। ਇੱਕ ਪਿੱਛੇ ਜੇ ਗਾਣਾ ਆਇਆ, ਚਲੋ ਵੀ ਕਦੇ ਕਦੇ ਹੋ ਜਾਂਦਾ ਵੀ ਐਵੇਂ ਕਿਤੇ ਖੜ੍ਹੇ ਹੋਈਏ, ਕਿਸੇ ਗੱਡੀ 'ਚ ਲੱਗਿਆ ਸੀ। ਕਹਿੰਦੇ ਲੋਕ ਪੁੱਛਦੇ ਨੇ ਕਿੰਨੇ ਡਾਲਰ ਕਮਾ ਲਏ, ਮਾਂ ਪੁੱਛਦੀ ਪੁੱਤ ਰੋਟੀ ਖਾ ਲਈ। ਉਹ ਗੱਲ ਹੈ ਵੀ ਜੇ ਇੱਥੇ ਮਾਂ ਬੈਠੀ ਨੂੰ ਪਤਾ ਲੱਗ ਜਾਂਦਾ ਮੇਰੇ ਪੁੱਤ ਨੂੰ ਅਮਰੀਕਾ 'ਚ ਭੁੱਖ ਲੱਗੀ ਹੋਈ, ਹੁਣ ਰੋਟੀ ਨਹੀਂ ਖਾਧੀ, ਫੋਨ ਕਰਦੀ ਪੁੱਤ ਰੋਟੀ ਨਹੀਂ ਖਾਧੀ ਅੱਜ। ਕਹਿੰਦੇ ਨਾ, ਮੇਰੀ ਮਾਂ ਤਾਂ ਮੈਨੂੰ ਇੱਥੋਂ ਸਾਰਾ ਕੁਝ ਦੱਸ ਦਿੰਦੀ ਹੁੰਦੀ ਸੀ ਜਦ ਮੈਂ ਅਮਰੀਕਾ ਸੀ। ਕਹਿੰਦੇ ਆ ਗਿੱਟਾ ਜਿਹਾ ਬੰਨੀ ਫਿਰਦਾ ਸੀ, ਰਾਤ ਦਿਖਦਾ ਸੀ। ਮੈਂ ਕਿਹਾ ਮੋਚ ਆ ਗਈ ਪੈਰ ਨੂੰ, ਐਂ ਵੀ ਉਹਨੂੰ ਦਿਖ ਜਾਂਦਾ ਸੀ ਗਿੱਟਾ ਬੰਨੀ ਫਿਰਦਾ। ਕਹਿੰਦੇ ਜ਼ੁਕਾਮ ਜਿਹਾ ਲੱਗਿਆ ਹੋਇਆ। ਮੈਂ ਕਿਹਾ ਇੱਥੇ ਉਹ ਅਪ੍ਰੈਲ ਦੇ ਮਹੀਨੇ 'ਚ ਨਾ ਇੱਕ ਫੁੱਲ ਉੱਗਦਾ, ਉਹਦਾ ਮਕਰੰਦ ਜਿਹਾ ਉੱਡਦਾ ਫਿਰਦਾ, ਉਹਦੇ ਨਾਲ ਇੱਥੇ ਜ਼ੁਕਾਮ ਬਹੁਤ ਲੱਗਦਾ। ਉਹ ਨਾਲ ਦੀ ਨਾਲ ਦੱਸ ਦਿੰਦੀ ਹੁੰਦੀ ਸੀ ਵੀ ਤੈਨੂੰ ਅੱਜ ਆਹ ਹੋਇਆ, ਤੈਨੂੰ ਬਹੁਤ ਚੀਜ਼ਾਂ ਦੱਸਦੇ। ਮਾਂ ਨੂੰ ਪੁੱਤ ਦਾ ਸਭ ਕੁਛ ਪਤਾ, ਪੁੱਤ ਦਾ ਕਿਤੇ ਐਕਸੀਡੈਂਟ ਹੋ ਜਾਏ, ਕਿਤੇ ਸੱਟ ਵੱਜੇ, ਮਾਂ ਕਿੰਨੀ ਘੂਕ ਸੁੱਤੀ, ਉਹ ਉੱਠ ਕੇ ਬਹਿ ਜੂਗੀ, ਹੋਇਆ ਕੁਛ ਉਹਨੂੰ ਹੋਇਆ ਫੋਨ ਲਾਓ। ਇੰਨੀ ਆਪਸ ਵਿੱਚ ਰਿਲੇਸ਼ਨ ਹੁੰਦਾ ਮਾਂ ਪੁੱਤ ਦਾ। ਗੁਰੂ ਦਾ ਵੀ ਇਹੀ ਆ, ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਕਹਿੰਦੀ ਮੇਰਾ ਪੁੱਤ ਖਾਵੇ, ਗੁਰਸਿੱਖ ਪ੍ਰੀਤ ਗੁਰੂ ਮੁੱਖ ਪਾਏ। ਗੁਰਸਿੱਖ ਦੀ ਪ੍ਰੀਤੀ ਗੁਰੂ ਦੇ ਮੁੱਖ ਪਾਉਣਾ। ਮਹਾਰਾਜ ਜੀ ਨੇ ਅੰਬ ਛਕਾਤਾ, ਛਕ ਲਿਆ। ਕਹਿੰਦੇ ਲੈ ਭਾਈ ਬੱਲੂ ਆਹ ਗੁਠਲੀ ਰੱਖ ਦੇ, ਇਹ ਜਦੋਂ ਭਾਈ ਜੇਠਾ ਜੀ ਨੇ ਆਉਣਾ ਮੈਂ ਦਿਖਾਉਣੀ ਆ ਉਹਨੂੰ। ਭਾਵਨਾ ਦੀ ਗੱਲ ਹੈ, ਗੋਬਿੰਦ ਭਾਉ ਭਗਤ ਦਾ ਭੁੱਖਾ। ਤੁਸੀਂ ਕਹੋਗੇ ਸਿੱਖੀ ਕਿਹਦਾ ਨਾਮ ਹੈ, ਸਿੱਖੀ ਨਾਮ ਹੈ ਭਾਵਨਾ ਦਾ। ਬਸ ਇੱਥੇ ਪਦਾਰਥ ਨਹੀਂ ਹੈਗੇ, ਨਾ ਪੈਸਾ ਨਾ ਕੱਪੜਾ, ਉਹ ਮਾਈ ਭਾਗ ਭਰੀ
ਕਿੱਥੇ ਕਸ਼ਮੀਰ ਵਿੱਚ ਹੱਥੀਂ ਖੱਡੀ ਨਾਲ ਕੱਪੜਾ ਬੁਣ ਕੇ ਛੇਵੇਂ ਪਾਤਸ਼ਾਹ ਦਾ ਚੋਲਾ ਰੱਖਿਆ ਹੋਇਆ, ਖੱਡੀ ਵਾਲਾ ਕੱਪੜਾ ਰੋਜ਼ ਪਲੰਘ 'ਤੇ ਰੱਖ ਕੇ ਧੂਫ ਦਿੰਦੀ ਆ। ਕਦ ਆਉਣਗੇ ਪੁੱਤ, ਮਾਂ ਪੁੱਤ ਕਦ ਆਉਣਗੇ, ਆ ਜਾਣਗੇ ਮਾਤਾ ਤੂੰ ਹੌਂਸਲਾ ਰੱਖ। ਲੋਕਾਂ ਨੇ ਕਹਿਣਾ ਮਾਈ ਕਮਲੀ ਹੋ ਗਈ, ਤੇਰੇ ਦਿਮਾਗ 'ਚ ਨੁਕਸ ਪੈ ਗਿਆ, ਉਹ ਬਾਜਾਂ ਵਾਲੇ, ਉਹ ਘੋੜਿਆਂ ਵਾਲੇ, ਉਹ ਫੌਜਾਂ ਵਾਲੇ ਮਾਲਕ ਉਹ ਤੇਰੇ ਕੱਪੜੇ ਨੂੰ ਆਉਣਗੇ ਐਡੀ ਦੂਰ। ਉਹ ਕਿੱਥੇ ਸ੍ਰੀ ਅਕਾਲ ਤਖਤ ਸਾਹਿਬ, ਕਿੱਥੇ ਕਸ਼ਮੀਰ? ਉਹ ਕਹਿੰਦੀ ਆਉਣਗੇ ਜ਼ਰੂਰ। ਇਦੋਂ ਛੇਵੇਂ ਪਾਤਸ਼ਾਹ ਬੈਠੇ ਬੈਠੇ ਕਹਿ ਦਿੰਦੇ ਆ, ਭਾਈ ਗੁਰਦਾਸ ਗਰਮੀ ਬਹੁਤ ਆ। ਹਾਂਜੀ ਮਹਾਰਾਜ। ਭਾਈ ਜੀ ਕਰਦਾ ਠੰਡੇ ਇਲਾਕੇ ਚੱਲੀਏ ਕਿਤੇ, ਜਿਹੜੇ ਬਰਫ਼ ਪੈਂਦੀ ਹੋਵੇ। ਕਹਿੰਦੇ ਚਲੋ ਮਹਾਰਾਜ, ਕਰ ਲਈਆਂ ਤਿਆਰੀਆਂ ਕਸ਼ਮੀਰ ਦੀਆਂ। ਲਾਹੌਰ ਵਾਲੇ ਪਾਸੇ ਦੀ ਗਏ ਸੀ ਉੱਧਰ ਨੂੰ। ਰਾਹ ਜਾਂਦੇ ਜਾਂਦੇ ਇੱਕ ਪੰਡਤ ਨੂੰ ਪੁੱਛਿਆ, ਇੱਥੇ ਪੀਣ ਨੂੰ ਪਾਣੀ ਕਿਤੇ ਮਿਲੂਗਾ? ਪੰਡਤਾਂ ਨੂੰ ਪਹਿਲਾਂ ਤੋਂ ਈਰਖਾ ਆਪਣੇ ਨਾਲ। ਕਹਿੰਦਾ ਗੁਰੂ ਕਹਾਉਂਦੇ ਹੋ, ਪ੍ਰਗਟ ਕਰ ਲਓ ਪਾਣੀ। ਮਹਾਰਾਜ ਕਹਿੰਦੇ ਇਹ ਕੋਈ ਔਖੀ ਗੱਲ ਹੈ, ਲੈ ਫੜ। ਵਰਛਾ ਉੱਥੇ ਹੀ ਮਾਰਤਾ ਖੜਿਆ ਨੇ, ਜਦ ਖਿੱਚਿਆ ਤਾਂ ਐਡੀ ਧਾਰ ਬਾਹਰ ਨਿਕਲੀ। ਅੱਜ ਤੱਕ ਉਹ ਧਾਰ ਚੱਲਦੀ ਆ। ਮਹਾਰਾਜ ਸੱਚੇ ਪਾਤਸ਼ਾਹ ਗਏ, ਜਦ ਉਹਦੇ ਘਰ ਮਾਈ ਦੇ ਪ੍ਰਵੇਸ਼ ਹੋਏ, ਘੋੜੇ ਠੱਕ ਠੱਕ ਪੌੜਾਂ ਦੀ ਆਵਾਜ਼ ਆਈ। ਕਹਿੰਦੇ ਮਹਾਰਾਜ ਜੀ ਆ ਗਏ। ਮਾਈ ਖੁਸ਼ੀ 'ਚ ਬਾਹਰ ਨੂੰ ਭੱਜ ਲਈ। ਇਹ ਮੇਰੇ ਨਾਲ ਵੀ ਹੋਇਆ। ਪਹਿਲਾਂ ਅਸੀਂ ਮੰਨਦੇ ਸੀ, ਕਥਾ ਕਰਦੇ ਜ਼ਰੂਰ, ਕਹਿੰਦੇ ਦਿਸ਼ਾ ਭਰਮ ਹੋ ਗਿਆ ਇਹਨੂੰ। ਇਟਲੀ ਗਏ ਇੱਕ ਪਰਿਵਾਰ ਦੇ ਘਰ, ਉਹਨੇ ਮੈਂ ਇੱਥੇ ਜਾਣਾ ਸੀ। ਉਹ ਹੁਣ ਕਿੱਥੇ ਇਟਲੀ 'ਚ ਕਿੱਥੇ ਕੋਈ ਸਿੰਘ ਜਾਂਦਾ, ਉਹ ਕਿਤੇ ਜੰਗਲਾਂ 'ਚ ਜਾ ਕੇ ਪਰਿਵਾਰ ਬੈਠਾ। ਜਦੋਂ ਮੈਂ ਉੱਥੇ ਪਹੁੰਚਿਆ, ਉਹਦੀ ਸਿੰਘਣੀ ਕਹਿੰਦੀ ਬਾਬਾ ਜੀ ਇਹਨੂੰ ਸਵੇਰ ਦਾ ਪਤਾ ਨਹੀਂ ਕੀ ਹੋਇਆ, ਚਾਹ 'ਚ ਲੂਣ ਪਾਈ ਜਾਂਦਾ, ਕਦੇ ਪੱਤੀ ਵਾਲੇ 'ਚ ਉਹ ਪਾ ਦਿੰਦਾ, ਕਦੇ ਡੱਬੇ ਉਹ 'ਚ ਉਹ ਉਲਟਾ ਦਿੰਦਾ। ਇਹ ਦੱਸਾਂ ਨਹੀਂ ਦਿਮਾਗ ਖਰਾਬ ਹੋਇਆ ਅੱਜ। ਮੈਂ ਕਿਹਾ ਇਹਨੂੰ ਕੁਛ ਨਹੀਂ ਹੋਇਆ, ਇਹ ਖੁਸ਼ੀ ਹੋਈ ਇੰਨੀ, ਇਹਨੂੰ ਇਹ ਨਹੀਂ ਸਮਝ ਲੱਗਦੀ ਬਈ ਮੈਂ ਕਰਾਂ ਕੀ। ਜਿਵੇਂ ਨਿਆਣੇ ਇੱਕ ਚੁਟਕਲਾ ਜਿਹਾ ਸੁਣਾਉਂਦੇ ਹੁੰਦੇ ਆ, ਉਹ ਇੱਕ ਬੰਦਾ ਫਾਫੜਿਆ ਹੋਇਆ ਭੱਜਿਆ ਭੱਜਿਆ ਡਾਕਖਾਨੇ ਜਾ ਵੜਿਆ। ਕਹਿੰਦੇ ਆਓ ਜੀ। ਕਹਿੰਦਾ ਮੇਰੇ ਘਰ ਵਾਲੀ ਗਵਾਚ ਜੀ। ਕਹਿੰਦਾ ਫਿਰ ਠਾਣੇ ਜਾ। ਉਹ ਕਹਿੰਦਾ ਖੁਸ਼ੀ 'ਚ ਨਹੀਂ ਪਤਾ ਲੱਗਦਾ ਵੀ ਕਿੱਥੇ ਜਾਵਾਂ, ਕਹਿੰਦਾ ਮੈਂ ਡਾਕਖਾਨੇ ਆ ਵੜਿਆ। ਤਾਂ ਚੁਟਕਲਾ ਹੈ ਵੀ ਜਾਣ ਇਹ ਭਰਮ ਪੈ ਗਿਆ ਵੀ ਕਿਹੜੇ ਡੱਬੇ 'ਚ ਕੀ ਆ, ਕਿਹੜੇ 'ਚ ਕੀ। ਚੱਕ ਕੇ ਲੂਣ ਹੀ ਪਾਈ ਗਿਆ ਖੰਡ ਦੀ ਜਗ੍ਹਾ 'ਤੇ। ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਏ ਭਾਵ ਹੈ। ਉਹ ਬਿਦਰ ਦੇ ਘਰ ਵਾਲੀ ਇਸ਼ਨਾਨ ਕਰਦੀ ਸੀ, ਕ੍ਰਿਸ਼ਨ ਜੀ ਆ ਗਏ। ਉਦੋਂ ਲੋਕ ਬੜੇ ਅੱਛੇ ਹੁੰਦੇ ਸੀ, ਦਿਲ ਦੇ ਵਿੱਚ ਐਨ ਸ਼ੀਸ਼ੇ ਵਰਗੀ ਸਫਾਈ ਹੁੰਦੀ ਸੀ, ਵਿਕਾਰ ਨਹੀਂ ਸੀ ਹੁੰਦੇ। ਉਸ ਵਕਤ ਜਦੋਂ ਕ੍ਰਿਸ਼ਨ ਜੀ ਆਏ, ਉਹ ਬਿਨਾਂ ਵਸਤਰਾਂ ਤੋਂ ਹੀ ਫਟਾਫਟ ਭੱਜ ਕੇ ਚਾਹ ਦੇ ਵਿੱਚ ਆ ਗਈ। ਕ੍ਰਿਸ਼ਨ ਜੀ ਆਏ, ਕ੍ਰਿਸ਼ਨ ਜੀ ਲੰਮੀ ਪੈ ਗਈ ਮੱਤਾ, ਕ੍ਰਿਸ਼ਨ ਜੀ ਨੇ ਆਪਦੀ ਲੋਈ ਲਾ ਕੇ ਉਹਦੇ ਉੱਤੇ ਪਾ ਤੀ। ਇਹ ਪਿਆਰ ਹੈ। ਫਿਰ ਬਹਿ ਗਏ, ਕੇਲੇ ਛਿੱਲ ਛਿੱਲ ਕੇ, ਕੇਲੇ ਦਾ ਗੁੱਦਾ ਤਾਂ ਐਂ ਸਿੱਟੀ ਜਾਂਦੀ ਆ ਕੂੜੇ 'ਚ, ਅਤੇ ਛਿੱਲ ਕੇ ਕ੍ਰਿਸ਼ਨ ਜੀ ਨੂੰ ਖਵਾਈ ਜਾਂਦੀ ਆ। ਕ੍ਰਿਸ਼ਨ ਜੀ ਛਿਲਕੇ ਹੀ ਖਾਈ ਜਾਂਦੇ ਨੇ। ਹਾਂ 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 ਐਸਾ ਕੇਲਾ ਨਹੀਂ ਖਾਧਾ ਪਿਆ, ਬਹੁਤ ਸਵਾਦ ਆ ਵੀ ਬਹੁਤ। ਸਾਗ ਦੇ ਵਿੱਚ ਲੂਣ ਹੀ ਨਹੀਂ ਪਾਇਆ। ਕ੍ਰਿਸ਼ਨ ਜੀ ਕਹਿੰਦੇ ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰਹਿਣ ਬਿਹਾਣੀ। ਦੁਰਯੋਧਨ ਕਹਿੰਦਾ ਸੀ ਮੇਰੇ ਮਹਿਲਾਂ 'ਚ ਨਹੀਂ ਆਏ, ਮੈਂ ਬਦਾਮਾਂ ਵਾਲਾ ਦੁੱਧ ਬਣਾਇਆ ਸੀ। ਉਹ ਕਹਿੰਦੇ ਤੇਰੇ ਬਦਾਮਾਂ ਵਾਲੇ ਦੁੱਧ ਨਾਲ ਤਾਂ ਉਹਦਾ ਸਾਗ ਸਵਾਦ ਸੀ। ਮੈਂ ਤੁਹਾਨੂੰ ਦੱਸਦਿਆਂ ਵੀ ਭਾਵਨਾ ਵੱਡੀ ਹੁੰਦੀ ਹੈ, ਭਾਵਨਾ ਰੱਖੋ ਆਪਣੇ ਮਨ 'ਚ। ਮਹਾਰਾਜ ਜੀ ਥੋਤੋਂ ਇਹ ਨਹੀਂ ਚਾਹੁੰਦੇ ਵੀ ਮੈਨੂੰ ਸੋਨੇ ਦੀ ਰੋਟੀ ਬਣਾ ਕੇ ਖਵਾਓ, ਮੈਨੂੰ ਆਹ ਖਵਾਓ ਨਾ। ਭਾਵਨਾ ਵਿੱਚ ਚੀਜ਼ ਬਣਾਓ, ਕੋਈ ਵੀ ਬਣਾਓ। ਰੁਮਾਲਾ ਅੱਜ ਕੱਲ੍ਹ ਲੈਂਦੇ ਹਾਂ, ਬਾਜ਼ਾਰ ਜਾਂਦੇ ਹਾਂ, ਰੁਮਾਲਾ ਦਿਖਾ ਵੀ ਵਧੀਆ। ਪਹਿਲਾਂ ਕਹਿੰਦੇ ਹੁੰਦੇ ਸੀ ਰੁਮਾਲਾ ਦਿਖਾ ਸਸਤਾ ਜਿਹਾ, ਚਲੋ ਉਹ ਤਾਂ ਹੁਣ ਠੀਕ ਹੋ ਗਏ ਦਿਮਾਗ। ਰੁਮਾਲਾ ਲਿਆ ਜੀ ਕਿੰਨੇ ਦਾ ਇਹ? 2000, 2500, 3000, ਚਲੋ 10000 ਦਾ ਵੀ ਉਹ ਲੈ ਲਿਆ, ਲਿਆ ਕੇ ਚੜ੍ਹਾ ਤਾ। ਇਹ ਤਾਂ ਇੱਕ ਭਾਵਨਾ ਵੀ ਮੈਂ 10000 ਦਾ ਰੁਮਾਲਾ
दरबार साहब हरिमंदर साहब डेढ़ डेढ़ लख तीन तीन लख दे रुमाले चढ़ते हैं और देखते सी चाणनी समेत इन्नी कढ़ाई की होंगी पर वह भी रब के प्यारे ने जोड़े कपड़ा आप लिया रुमालिया का सूई धागे ना आप सियादे सी आप कढ़ाइया करनिया फिर उन्हों धोना धो तो के फिर वो रुमाले प्रेस करना खुशबूं ला के वह जब चला जाते हैं वह 100 गुणा फल है। आ की होया भी इतने पैसे दे के आ दुकान तो चक लियो बाहरों तो चढ़ा दो जी मैं रुमाला चढ़ा के आया मैं हुण आया तुसी भी सतगुरां कोल आए हो सारे जाने मैं तो नहीं देखिया भी मूहरे किन्ने क फ्रूट पए ने महाराज दे हाँ गुरु नानक साहब की जिहड़ी फोटो बनी उस जरूर केले रखे हुए आ सेब रखे होणगे फुल रखे होणगे पर प्रतख रूप दे विच कोई नहीं चढ़ाउंदा ये तुसी ये बहुत वड्डी गलती है थोड़ी उन्नी गल तक तुसी पहुँचे नहीं हले तक जदों भी सतगुरां दे दर ते जाने हुण सानूं भी संगत मिलन आउंदी जां गुरुद्वारां च भी जांदे आ भज के केलिया वाली रेहड़ी नूं भज्जणगे किहड़ा फल लैणा सब तो सस्ता जिहड़ा 60 रुपए किलो वाला 50 ला लै केले गुरुद्वारे चढ़ा दो जी तो हुण सानूं भी दे भाई आ स्ट्रॉबेरी किवें आ आ कीवी किवें आ आ फलाना किवें आ चैरी किवें दित्ती आ अपने लिए ये फ्रूट लैने महाराज लिए केले इस करके इस गल का ध्यान दो जिहा बीजा सो लुणा करमा संदड़ा खेत है। पहला मैं गुरुद्वारे दुख निवारण साहब जब हैड ग्रंथी हुंदा सी मैनू गोलकां जब गिणदे सी मैनू मैनेजर साहब ने कहना चलो तुसीं ज्ञानी जी आप जिहड़े नोट पुराने पाटे जे लोग चढ़ाउंदे यही कि सैट करके रख दो बस तुहाडी ड्यूटी इन्नी आ वो जब मैं कट्ठे करी मैनूं नाल नाल थोड़ा जिहा गुस्सा भी आई जाणा बई यार असी तां नवां नोट चढ़ाउणे लोग महाराज नूं पता नहीं की समझदे आ पाटिया नोट चढ़ाउणा महाराज नूं मैं भी उत्थे कथा भी मैं ही करनी हुंदी सी फिर मैं संगत नूं कहता बई जे पाटे चढ़ाओगे पाटे ही मिलणगे तुहानूं तुहाडे इन्नी भी शरदा नहीं भी गुरु ग्रंथ साहिब नूं पहलां तां अपने पर्स विच्चों फरोल के हुण तां सुख ने 1 रुपये 2 रुपये वाले नोट बंद हो गए नहीं तां तुसीं उही कढ़दे मेरे वेले दफ्तर दे विच्चों जिथे खजानची सी उत्थे लोगों ने आना आ दही 10 रुपए दीआं पंजीआं मैं कहा पंजीआं की करनीआं कहिंदे मत्था टेकण नूं इह देख लो जे ब्याह आ गया फिर जाणगे बैंक च आ दही नवें नोटां दी थही 100-100 वालिआं दी ऐ सुट्टणगे बार बार के फिर थोड़े जिहड़े दिमागां दे ना पॉइंट थोड़े ठीक करन वाले आ साडे घरे पक्खा लाउण आ गया बंदा नवा पक्खा वह ला लू के चला गया चलाया वह पुट्ठा ही चले फिर मैं उन्होंने फोन किया मैं कहा चलता ही पुट्ठा कहिंदा ओहो तारा पुट्ठियां लग गई मैं कहा जिवें अजकल लोकां नूं लगिया हुई कहिंदा हाँ थोड़ियां भी तारा जिहड़ियां पुट्ठियां जाए लगिया हुई इहनूं ठीक कर लो जिहा जिहा बीजोंगे उहा जिहा वढोंगे ध्यान रख लियो ये बहुत कुछ देखिया बहुत सारिया साखियां ने क्योंकि टाइम अपने को उन्ना की है मैनू कहे सी हुण पहला बाबा जी वो लगन गए फिर थोड़ी वारी है 3 बजे तो 4 बजे तक पहला तो मैं कहना हुंदा मैं शरीर नहीं ठीक मैं ढिला जाए मैं अद्धा घंटा ही लाऊंगा चलो कोई नहीं वो तो महाराज जान दे और मैं कई बार स्टेज पर कहा भी जब मैनू टाइम देना हुंदा तो स्टेज सैकटरी ये कहे बई हुण लगन गए ज्ञानी जी हटन वाला इन्हों का अपना हिसाब है फिर मैं भावें 5 बजे तक कथा करा इस करके ये गल का ख्याल रखना इन्ना साल बाद आप एक कथा करनी है तो साल बाद तुसी एक कथा जी वह भी कहो घट टाइम करिए ये नहीं सरना अपना इस करके सारी संगत इस गल का ख्याल रखो सतयुग दे विच लोग जिहे जे सी फिर त्रेते विच त्रेता फिर जग चल पे फिर द्वापर दे पूजा चल पी फिर कलयुग दे विच नाम दा आधार है
ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸੁਣਨਾ, ਬਾਣੀ ਨੂੰ ਮੰਨਣਾ ਇਹ ਅਲੱਗ ਚੀਜ਼ ਹੈ। ਤੁਸੀਂ ਬਾਣੀ ਵੀ ਪੜ੍ਹਦੇ ਹੋ ਪਰ ਮਰਜ਼ੀਆਂ ਆਪਣੀਆਂ ਕਰਦੇ ਹੋ, ਇਹ ਤੁਹਾਡਾ ਅਲੱਗ ਮੈਟਰ ਹੈ। ਬਾਣੀ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਜਿਵੇਂ ਜਦੋਂ ਮੈਂ ਲੜੀਵਾਰ ਕਥਾ ਕੀਤੀ ਮੈਨੂੰ ਉਦੋਂ ਬਹੁਤ ਕੁਛ ਮਿਲ ਗਿਆ ਸੀ। ਮਹਾਰਾਜ ਨੇ ਬਚਨ ਜਿਵੇਂ ਕੀਤਾ ਆਸਾ ਮਹੱਲਾ ਪੰਜਵਾਂ, ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਧਿਆਨ ਨਾਲ ਸੁਣੋ, ਫਿਰ ਸੁਣੋ ਆਸਾ ਮਹੱਲਾ ਪੰਜਵਾਂ। ਕਹਿੰਦੇ ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਕੀ ਕਿਹਾ? ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਓ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਮੈਂ ਸੋਚਦਾ ਸੀ ਬਾਣੀ ਕਹਿੰਦੇ ਗ੍ਰਹਿ ਹੁੰਦੇ ਹੀ ਨਹੀਂ। ਜਦ ਗੁਰੂ ਸਾਹਿਬ ਦੇ ਪੰਜਵੇਂ ਪਾਤਸ਼ਾਹ ਸ਼ਬਦ ਪੜ੍ਹਿਆ ਤਾਂ ਉੱਥੇ ਲਿਖਿਆ ਗ੍ਰਹਿ ਨਿਵਾਰੇ ਸਤਿਗੁਰੂ, ਕਿਵੇਂ ਦੇ ਆਪਣਾ ਨਾਉ। ਉਹਦੇ ਲਿਖਿਆ ਸੀ ਸਵਗਨ ਸਗਨ ਅਪਸਗਨ ਤਿਸ ਕੋ ਲੱਗਾ ਜੀ ਚੀਤ ਨਾਵ ਹੈ। ਅੱਗੇ ਅਖੀਰ 'ਤੇ ਜਾ ਕੇ ਲਿਖਿਆ ਸੀ ਮਹਾਰਾਜ ਸੱਚੇ ਪਾਤਸ਼ਾਹ ਨੇ, ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਭ੍ਰਮ ਬਿਨਸੇ ਮੋਹ ਗਏ ਕਿਛ ਦਿਸਾ ਨਾ ਬੀਆ, ਨਾਨਕ ਰਾਖੇ ਪਾਰ ਬ੍ਰਹਮ ਫਿਰ ਦੁੱਖ ਨਾ ਥੀਆ। ਇਹ ਸ਼ਬਦ ਕੱਢ ਲਓ, ਹੁਣ ਤਾਂ ਸਾਰਿਆਂ ਕੋਲ ਆਈ ਗ੍ਰੰਥ ਹੈ, ਨੈੱਟ ਦੇ ਵਿੱਚ ਚਾਰ ਅੱਖਰ ਲਿਖੋ ਜਦ ਇਹ ਸ਼ਬਦ ਬਾਹਰ ਆ ਜਾਂਦਾ, ਹੁਣ ਤਾਂ ਮੌਜ ਹੀ ਬੜੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਤੋਂ ਸਭ ਥੱਲੇ ਹੈ। ਅਸੀਂ ਦੋਨਾਂ ਬੇੜੀਆਂ 'ਚ ਪੈਰ ਰੱਖਿਆ, ਪਿਛਲਾ ਇਤਿਹਾਸ ਵੀ ਨਾਲ ਲਈ ਆਉਂਦੇ ਹਾਂ, ਇਹ ਹੁਣ ਵਾਲਾ ਵੀ ਨਾਲ ਤੋਰੀ ਆਉਂਦੇ ਹਾਂ। ਨਾਮ ਜਿਹੜਾ ਨਾ, ਨਾਮ ਵੱਡੀ ਦਾਤ ਹੈ। ਪਹਿਲਾਂ ਲੋਕ ਜਾਂਦੇ ਹੁੰਦੇ ਸੀ ਪੈਦਲ, ਮੈਂ ਵੀ ਪੈਦਲ ਜਾਂਦਾ ਰਿਹਾ। ਪਹਿਲਾਂ ਸਾਈਕਲ ਕਿੱਥੇ ਹੁੰਦੇ ਸੀ ਆਪਣੇ ਕੋਲ? ਪਹਿਲਾਂ ਪੈਦਲ ਹੀ ਜਾਂਦੇ ਹੁੰਦੇ ਸੀ, ਜਿੱਧਰ ਜਾਣਾ ਪੈਦਲ। ਮੇਰੀ ਦਾਦੀ ਮਹਿਲ ਕਲਾਂ ਪਿੰਡ ਤੋਂ ਮਹਿਲ ਖੁਰ ਤੋਂ ਬਰਨਾਲੇ ਸੌਦਾ ਲੈਣ ਜਾਂਦੀ, 15-20 ਕਿਲੋਮੀਟਰ ਤੁਰ ਕੇ ਹੀ ਜਾਂਦੀ ਹੁੰਦੀ ਸੀ, ਤੁਰ ਕੇ ਹੀ ਸਿਰ 'ਤੇ ਸੌਦਾ ਚੱਕ ਲਿਆਉਂਦੀ ਸੀ। ਤਕੜੀਆਂ ਹੁੰਦੀਆਂ ਸੀ ਮਾਈਆਂ ਪਹਿਲੀਆਂ। ਇਸ ਕਰਕੇ ਇਹ ਜਿਹੜੀ ਆ ਨਾ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦੱਸ ਰਿਹਾ, ਪੁਰਾਣਾ ਜ਼ਮਾਨਾ। ਫਿਰ ਆ ਗਏ ਜੀ ਸਾਈਕਲ, ਬੜਾ ਚਾਅ ਚੜਿਆ ਜਿਹਦੇ ਕੋਲ ਸਾਈਕਲ ਹੁੰਦਾ ਸੀ, ਲੋਕ ਦੇਖ ਕੇ ਉਹਦੇ ਮਗਰ ਜਾਂਦੇ, ਨਿਆਣਿਆਂ ਨੇ ਮਗਰ ਭਜਣਾ ਵੀ ਸਾਈਕਲ ਆ ਗਿਆ। ਕਹਿਣਾ ਅਸੀਂ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਇਹ 'ਚ ਜਾਦੂ ਹੈ, ਦੇਖ ਲਓ ਦੋ ਟਾਇਰ ਲੱਗੇ ਡਿੱਗਦਾ ਨਹੀਂ, ਕਹਿੰਦੇ ਇਹਦੇ ਜਿਹੜੇ ਡੰਡੇ ਜੇ ਪਾਏ, ਇਹ 'ਚ ਜਾਦੂ ਹੈ। ਕਈ ਸਾਲ ਤਾਂ ਅਸੀਂ ਐਂ ਕਮਲੇ ਕਹਿੰਦੇ ਰਹੇ ਵੀ 'ਚ ਜਾਦੂ ਹੈ, ਲੈ ਵੀ ਇਹ ਪਤਾ ਨਹੀਂ ਕਿਵੇਂ ਤੁਰ ਪੈਂਦਾ ਦੋ ਟਾਇਰਾਂ 'ਤੇ। ਉਦੋਂ ਬਾਅਦ ਫਿਰ ਆਹ ਸਕੂਟਰ ਜੇ ਆ ਗਏ, ਫਿਰ ਕਾਰਾਂ ਆ ਗਈਆਂ, ਫੋਨ ਆ ਗਏ। ਸੋ ਇਸ ਕਰਕੇ ਫਿਰ ਜਹਾਜ਼ ਆ ਗਏ, ਹੁਣ ਜਹਾਜ਼ਾਂ 'ਤੇ ਚੜ੍ਹਦੇ ਫਿਰਦੇ ਆਪਾਂ। ਹੁਣ ਜੇ ਕੋਈ ਕਹੇ ਬੰਦਾ ਵੀ ਮੈਂ ਕਨੇਡਾ ਅਮਰੀਕਾ ਜਾਣਾ ਪਰ ਨਾਲ ਸਾਈਕਲ ਨਾਲ ਰੱਖ ਕੇ ਲੈ ਕੇ ਜਾਊਂ ਆਪਣਾ, ਕਿਉਂ? ਉਹ ਸਾਈਕਲ ਵਾਲਾ ਜ਼ਮਾਨਾ ਗਿਆ, ਉਹਨੂੰ ਖਹਿੜਾ ਛੱਡ ਦੇ ਨਾ। ਇਹ ਜਿਹੜੇ ਸੀ ਪੁਰਾਣੀਆਂ ਚੀਜ਼ਾਂ ਨੇ, ਮੈਂ ਬਹੁਤ ਸਾਰੇ ਲੋਕਾਂ ਨੋਟ ਕਰਦਾ ਜਦੋਂ ਸਿੱਖੀ ਦਾ ਰੌਲਾ ਬਹੁਤ ਪਾਉਂਦੇ, ਸਿੱਖੀਆਂ ਅਸੀਂ ਸਿੱਖਾਂ ਜਦੋਂ ਆਊਗਾ ਵਿਆਹ ਦਾ ਟਾਈਮ ਉਦੋਂ ਸਿੱਖੀ ਦੀ ਕੋਈ ਮਰਿਆਦਾ ਵੀ ਨਹੀਂ ਨਿਭਾਉਂਦੇ ਉੱਥੇ। ਜਦੋਂ ਮਰਗਤ ਦਾ ਟਾਈਮ ਆਉਂਦਾ ਉਦੋਂ ਸਿੱਖੀ ਦੀ ਮਰਿਆਦਾ ਕੋਈ ਵੀ ਨਹੀਂ ਹੁੰਦੀ ਉੱਥੇ। ਉੱਥੇ ਫਿਰ ਉਹ ਪੰਡਤਾਂ ਵਾਲੀਆਂ ਗੱਲਾਂ ਸਾਰੀਆਂ, ਘੜਾ ਫੋੜਨਗੇ, ਆਹ ਉਹ ਕਰਨਗੇ, ਆਹ ਕਰਨਗੇ। ਜਦ ਤੁਹਾਨੂੰ ਰਾਹ ਵਧੀਆ ਦਿੱਤਾ ਹੋਇਆ ਫਿਰ ਤੁਸੀਂ ਕਿਉਂ ਗਲਤ ਰਸਤੇ 'ਤੇ ਚੱਲਦੇ ਹੋ? ਆਉਂਦਾ ਨਾ ਬਚਨ, ਭਾਵੇਂ ਚੰਦਰਮਾ ਨਾਸ ਹੋ ਜਾਵੇ ਸੰਤਾਂ ਦਾ ਬੋਲ ਨਾ ਟਲੇ। ਜਿੰਨੇ ਗ੍ਰਹਿ ਨੇ, ਨਕਸ਼ੱਤਰ ਨੇ, ਜਿੰਨੀਆਂ ਤਾਕਤਾਂ ਮਾੜੀਆਂ ਨੇ, ਜਿੰਨੀਆਂ ਤਾਕਤਾਂ ਚੰਗੀਆਂ ਨੇ, ਸਾਰੀਆਂ ਸੰਤਾਂ ਦੇ ਅਧੀਨ ਹੀ ਹੁੰਦੀਆਂ। ਹੁਣ ਮੈਨੂੰ ਕਈਆਂ ਨੇ ਪੁੱਛਿਆ ਸੀ ਕੋਈ ਮਹਾਂਪੁਰਖ ਦੱਸੋ, ਮੈਂ
इतने कई जने भेजे भी आ। मैं जे कहने दर्शन करने ने, मैं करो जाके उसे महापुरख ने आ एड्रैस आ उत्थे पहुँच जाओ। हले भी कई सोच रहे ने भी जाना सी। मैं बाद तुसी रोंदे सी भी हंसाली वाले संतां दर्शन करने से वो चले ही गए। मैं बहुता मौका नहीं हुंदा दर्शन कर लो महापुरखां दे, बंदा पछताउंदा बाद दे विच एकदम यकदम चले जांदे। तां इस करके है कि अज फोटोआं ते ही गुजारा चलदा। हुण की करिए, कर्मां विच जिन्ने साधुआं दे दर्शन सी, जिन्हां दे मैं दर्शन कीते ने हुण सारे ही चले गए। पर यह दुख जरूर लगता मैनू भी महाराज हुण इन्हां भी चले जाना, हुण इन्हां ने भी चले जाना। कि बजुर्ग मिलदे सारे कोई, मैं कहा इहो जिहा महापुरख होवे जिहड़ा साडे तों बाद च जावे। पहलां असीं जाईए दुनिया च, फिर महापुरख जावे। सो इस करके साध संगत वो तो फिर गुरु ग्रंथ साहिब ही है ना। वो मरै ना होवै सोग, देंदा रहै ना चूकै भो, गुण इहो होर नाहीं कोय, ना को होवै ना को होए। साधु संत जाते नहीं होंगे कि अज भी मैं अंदर दस्या सिंघां नूं भी जदों संत शरीर छड्डदे इन्हां दी आत्मा गुरु ग्रंथ साहिब च लीन हो जाती जाके। उत्थे मैं कथा कीती सी इंग्लैंड विच, इक वड्डे संतां दे बचनां नाल भचंगी होया होया सी। चलो हुण उधरले कल्चर अनुसार जिहा जिहा वी सी, पर भजन पाठ करदा सी। मैं कथा करदा सी, बाद च मैनूं उठ के कहिंदा भी ऐ हुण अज सतगुरु के सरूप विचों राड़े वाले संत निकले, निकल के मेरे सिर पर हाथ रख के फिर सरूप च लोप हो के जाके। मैं कहा साधु कित्थे जांदा, शब्द का अभ्यास करते करते वो शब्द का रूप ही हो जाता। बस जो पानी संग पानी हो जाता। कोई साधु गुरु ग्रंथ साहिब तो बाहर नहीं है, सारे शब्द रूप होकर बिच ही समा जाते होंगे। इस करके साधुआं दी संगत, पूर्ण पुरखां दी संगत, मैं तो अज भी महाराज के बेनती करदा, पूर्ण पुरखां दी संगत बख्शो, पूर्ण गुरु दी संगत मिले, संगतां दी संगत मिले, पूर्ण संगतां दी। राड़े वाले संतां दे पुराने सिंह कई साथी मैनू मिलते रहे। 1975 विच उन्होंने शरीर छड्डिया सी, उन्हां दे हुण शायद इक अद्धा कोई 5-7 बचे होण नाल दे। पर उन्हां दी एक खासियत है पुराणियां दी कि 32 माला मूल मंत्र दियां सवेरे उठ के इशनान करके वह करदे ही करदे ने। जिहड़ा संतां दा संगी होगा ना उहदे लई 32 माला कुछ भी नहीं हुंदियां, वह तो 100-100 माला करदे, 150-150 माला करदे, ते पहुँच भी कित्थे जांदे आ। जपजी साहब का 100-100 पाठ करदे। सो इस करके ये गल एक दिन पहला भी चली सी, आ जिहड़े है गलत जे प्रचारक ने मिशनरी जी वाले, कहिंदे भी किसी संत का जीवन ना पढ़ो, ऐ ना पढ़ो। एक सिंह उत्थे होया, हुण भी हैगा वह कनेडा च माल्टन गुरु घर के कोल रहिंदा। कह रहा एक है अभ्यासी बहुत तगड़ा, कह रहा एक दिन मैं सवेरे रामपुर खेड़े वाले संतों का जीवन पढ़ना शुरू कर लिया। रात 10-11 बज गए, मैं सारी पोथी एको दिन च ही पढ़ती। कह रहा जब पोथी मैं संकोची, संत सामने खड़े, दो शहीद सिंह नाल संत, चिट्टे कपड़े पाए हसी जान संत, कहते मैं उठ के फटाफट छाल मार के महाराज बड़े दर्शन दिते। कह रहे भाई तू सवेर का ज्यों याद कर लग्या, ज्यों याद कर लग्या, सानू आना ही पिया। परसों ही हले एक सिंह का मैनू फोन आया, उन्हें भी सेम यही गल सुनाई मैंने। कहते रामपुर खेड़े वाला संतन जीवन पढ़िया, जद